सतनाम श्री वाहिगुरु जी। अपने सतनाम श्री वाहिगुरु जी। वाहिगुरु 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 जी। एक मन पुरख त्याय बरदाता, संत सहार सदा बख्याता। दास चरण लहर देव सावो, तो परम गुरु नानक गुण गावो। नासरो मंसूर गुर गोबिंद सिंह, इजदी मंजूर गुरु गोबिंद सिंह। हक राग गंजूर गुरु गोबिंद सिंह, जुमला फाजे नूर गुरु गोबिंद सिंह। हक हक आगाहा गुरु गोबिंद सिंह, शाहे शहन शाह गुरु गोबिंद सिंह। श्री नानक अंगद गुरु, अमरदास पद बंद, रामदास अर्जुन गुरु, पर श्री हर गोबिंद। हरि राय हर कृष्ण गोर, तेक बहादुर चंद, दसमें गोबिंद सिंह गुरु, नमो चरण अरबिंद। दसमें गोबिंद सिंह गुरु, दसमें गोबिंद सिंह गुरु। श्री गुरु शब्द कमाए जेन, जीते पंच बकार, तिन संतन को बंदना, सिर चरणन पर धार। जा मैं अमृत नाम है, जा मैं अमृत नाम है, मानक भगत बिराग। श्री गुरु ग्रंथ साहिब उदत, बंदो कर अनुराग। बंदो कर अनुराग। परम सम्मान गुरु रूप गुरु खालसा साहिब संगत जी, परम कृपालु सतगुरु सच्चे पातशाह जी, गरीब नवाज साहेब दाता सतगुरु साहेब, धर्मवीर सतगुरु गुरु गोबिंद सिंह साहेब महाराज, पंथ वाली गरीब नवाज साहब दाता सतगुरु साहब जी का अज प्रकाश पुरब है। जत्थे जत्थे भी गुरु नानक लेवा, गुरु नानक नाम लेवा, गुरु कियां संगतां वस रहियां हन, वो बहुत ही श्रद्धा सहित होके, बड़ी श्रद्धा प्रेम नाल, बड़े विराग नाल, बड़ी चढ़दी कला विच दाता सतगुरु साहब धर्मवीर पंथ वाली गरीब नवाज साहब जी दे प्रकाश पुरब नूं मना रहियां हन। दाता सतगुरु साहब जी दा प्रकाश पुरब है। इस संबंध विच दाता सतगुरु साहब जी दे चरणा दे नाल जुड़िए और हजूर दे चरणा दी सेवा करन दा नमाणा जतन कर रहे हैं। दाता सतगुरु साहब जी अपने चरणों की सेवा दसरे पासो रहन, क्योंकि जिदन पुरब वाला समा हुंदा है ना, उदन जत्थे विशेष करके महाराज साहब जी की बरकत वरदी है, उत्थे हजूर दे जिहड़े गुण है, भावें सतगुरु तां नेती नवां है, पर जदों पुरब हुंदा है ना,
उस दिन भावना जिहड़ी हिरदे दी हुंदी आ बड़ी प्रबल होई हुंदी है महाराज साहब जी दी पावन पवित्र याद विच। दाता सतगुरु साहब जी दा अज देश विच तख्त श्री हरिमंदर पटना साहब विखे, तख्त श्री केसगढ़ साहिब ते सचखंड श्री हरिमंदर साहिब ते होर जितने भी अस्थान ने हजूर दे भारत विच बहुत श्रद्धा सहित होके गुरु नानक नाम लेवा गुरु की संगतां दसम पातशाह पंथ वाली अमृत के दाता सतगुरु साहब जी दे माता गुजरी साहब जी दे दुलार इस प्रकार दाता सतगुरु गुरु तेग बहादुर साहब जी दे सपुत्र धर्मवीर पंथ वाली सतगुरु गुरु गोबिंद सिंह साहब जी का दिन मना रहे हैं। देशों में भी भावें बड़िया रौनक सन, बड़िया रौनक होंदिया ने, हुण भी ने। थोड़ा जिहा ये महामारी का जिहड़ा समा चल रहा है जिस करके प्रदेशों में सतगुरु साहब जी की याद जिहड़ी है वो उस पद्धर ते नहीं मनाई जा रही क्योंकि सरकार के जिहड़े दिशा निर्देश ने उहदी पालना हो रही है। सतगुरु मोहरे अरदास है गुरु गरीब नवाज दाता रहमत करन क्योंकि दाता जी सारे बंधन कट्टण वाले है, सारे रोगों का खंडन करन वाले है। गुरु सच्चे पातशाह जी इस महामारी जिहड़ी बीमारी फैली है इहदा नाश करन ते जीव जंतर अंदर ठंड वरता के ओही रौनकां ओही शैबरां फिर दाता जी दे घरां विच लगन तां गुरु कीआं संगतां बाणी नाल सेवा करके बाणी सुन के हजूर दे दर्शन ते पुरब मना के दाता जी दीआं खुशियां प्राप्त करन। आओ दाता जी दे चरणां च जुड़िए। सच्चे पातशाह जी ने दाता जी ने आप अपनी कथा लिखी है संगत जी। हजूर दा जदों अवतार हुंदा है महाराज साहब जी दा अवतार तख्त श्री हरिमंदर पटना साहब विखे इस प्रकार 1723 बिक्रमी संमत पोस दी 7 1 जनवरी 1665 संप्रदाय जा इस प्रकार 1666 का भी लिखिया जाता है। महापुरखा की मोहर है 1665 कहिंदे ने 1 जनवरी ऐतवार वाला दिन ते संगत जी 2 बजे रात के 2 बजे पहला जिहड़ा पहर अमृत वेला वड्डे अमृत वेले हजूर मेरे दाता सतगुरु जी का पंथ वाली गरीब नवाज साहब जी का प्रकाश होया कि दाता सतगुरु जी ने अपने प्रकाश की अपनी कथा जो लिखी है वह संगत जी दाता जी ने इस प्रकार विस्थार किया है। आप दाता जी ने कहा भाई दाया सिंह जी हुण असीं तुहानूं अपनी कथा सुणाउने आ, असीं अपनी कानी नाल आप कथा लिखांगे। कि भाई दाया सिंह जी ने बड़े प्यार सहित होके कहा महाराज जिन्हें भी संसार ते पहला अवतार होए ने महापुरश होए ने उन्हां दी कथा अक्सर उन्हां दे रहबरां ने उन्हां दी जीवन बबाणियां कहानियां उन्हां दे सेवकां ने उन्हां दे पैरोकारां ने लिखियां है ते फिर महाराज तुहाडी कथा भी जिहड़ी है वह भी तुहाडे गुरु के सिख जिहड़े तुहाडी कथा लिख देणगे महाराज तुसीं आप क्यों लिख रहे हो। महाराज कहण लगे भाई दाया सिंह जी अक्सर देखण चाहुंदा है कि जदों कोई प्राणी शरदा दे विच हुंदा है वह अपना जिसनों अपना इष्ट मानदा हुंदा है उहदी विचार इस प्रकार अपनी कानी नाल लिख दिंदा है उसनों परमेश्वर तों वी वड्डा कर दिंदा है। ते कुछ लोग ऐसे हुंदे ने नशरदक ईरखा दे वस हो के वह इस तरह घटा के लिखदे ने वह निंदा कर दिंदे ने असीं परमेश्वर नालों वड्डे नहीं हाँ असीं परमेश्वर नालों वड्डे नहीं हाँ इस करके असीं अपनी कथा आप लिखनी है। भाई दाया सिंह ने कहा महाराज साहब जी आप जी ने तो गुरबाणी च बचन कहा है कि गुर परमेश्वर पूजिए मन तन लाए प्यार। महाराज जी आप तो कहिंदे हो कि गुर परमेश्वर एको जान जोत सुभावे सोई प्रवान सो प्रवान। महाराज जी गुरु ते परमेश्वर विच तां कोई अंत नहीं गुर जैसा ना ही कोई देव जिस मस्तक भाग सो लागा से। महाराज तुसीं तां कह रहे हो कि आप जी दे वड्डियां गुरुआं ने आप जी ने पहले जामे विच बचन लिखिया आप जी का महावाक है महाराज कि गुरु वर्गा तो कोई रिश्ता ही नहीं है आप तो परमेश्वर स्वरूप हो महाराज। तो सतगुरु कहन लगे दाया सिंह जी बेशक के बचन लिखे ने पर मैं तुहानूं दसदा जिहड़ा मैनू परमेश्वर कहेगा। महाराज कहिंदे जो हमको परमेश्वर उचरे है ते सब नरक कुंड में परे है। महाराज कहिंदे जिहड़ा सानू परमेश्वर कहेगा ना
ये बड़ा भावपूर्क बचन कह रहे महाराज साहब जी, बड़ा रमज भरिया, रहस भरिया है। ये बहुत बरीकी मंगता है महाराज साहब का बचन, क्योंकि गुरबाणी चो आप बचन कोट कर लेने। महाराज साहब जी ने बचने इतने कहा, जो हमको परमेश्वर उजरे हैं ते सब नरक कुंड में परे हैं। महाराज कहते वो तो सारे नरकों के अधिकारी होणगे जिहड़े सानू परमेश्वर कहणगे। महाराज फिर तुसी कौन हो? महाराज कहते ने, मोह को दास तमन का जानो, जा मैं भेद ना रंच पछानो। महाराज कहते मैनू तो उस परमेश्वर का दास जानो, जा मैं भेद ना रंच पछानो। ये रमज भरिया नाल कह गया, कहन लगे उस अकाल पुरख ते मेरे विच रता मात्र भी कोई फर्क नहीं। जिवें गुरु नानक साहब जी ने कहा ना, महाराज साहब जी का बचन आंदा, मैं कीता ना जाता हराम खोर, हो क्या मूंह देसा दुष्ट चोर। की गुरु नानक साहब ने परमात्मा का कीता नहीं है? उन्होंने वो कीते दी करते दी वडियाई नू गाया नहीं? नहीं, महाराज ने गाया है। महाराज सानू कह रहे, महाराज तुसी तां पल पल गाए, तुसी तां आप निरंकार। मैं कीता ना जाता हराम खोर, हो क्या मूंह देसा दुष्ट चोर, नानक नीच कहे विचार, तानक रूप रहा करतार। ये तो महाराज ने शरदा वा जेडे परमात्मा लिए शरदा भरे बचन दाता जी ने अंकित किए। कहन लगे, मैं हूं परम पुरख को दासा, देखण आयो जगत तुमासा, जो प्रभ जगत कहा सो कहूं, मृत लोक ते मोह ना रहूं। महाराज कहते जो मेरा परमात्मा मैनू कहेगा वो मैं अपने खालसे नूं कहांगा, लुकोवांगा नहीं। वो सारे जगत विच कहांगा, असीं मृत लोक विच मौन धार के नहीं रहांगे। जो मेरा परमात्मा कहेगा मैं लुकोवांगा। अवतार लुकोंदे रहे, क्योंकि अवतार ना जाने अंत, परमेश्वर पार ब्रह्म बेअंतो, बेअंत है उहदा, कोई अंत नहीं पा सकदा। पर भाई दया सिंह जी, अवतार लुकोंदे नहीं, असीं लुकोवांगे नहीं। जो अकाल पुरख सानू कहेगा, असीं अकाल पुरख का बचन अपने खालसे ताई, संगतां ताई, गुरु नानक नाम लेवा गुरु के सिखां दे हिरदे तक पहुंचा देंगे। महाराज ने भाई दया सिंह नूं कहा, और बचन क्या महाराज जी ने कहते, भाई दया सिंह जी मैं तुहानूं अपनी कथा दसदा है। वो बचन की कहिंदे महाराज, दसम अवतार विच हजूर ने वो कथा लिखी है। महाराज कहते, आप मैं अपनी कथा बखानू, तप साधन जे बिद मोहयान। महाराज कहते मैं तुहानूं अपनी कथा दसा। सच्चे पातशाह जी ने एक जिक्र किया कि हेमकुंट पर्वत है जहां, जिथे असी साधना की, तप किया, भजन किया परमात्मा का। महाराज कहते वो हेमकुंट पर्वत है जहां, सप्त सरिंग सोभत है तहां। हेमकुंट है, हेम का कुंड है, भाव के पानी का सरोवर बनिया होया है। हेमकुंट पर्वत है जहां, सप्त सरिंग सोभत है तहां, जिथे सत चोटियां महाराज साहब कहते समान नूं सोंदियां ने। उथे हेम नाम हों बर्फ का, बर्फ नाल सारा सारा ढकया होया। सियाल च सारा गुरद्वारा साहब भी ढकया जाता है, गर्मी वेले जदों जून जुलाई के महीने शुरू होंगे ने, उदो फिर संगतां ददारे कर दियां ने हजूर दे तप अस्थान दे, वो प्रगट हुंदा है उस वेले। ते आम दसंबर नवंबर के महीनों च बर्फ नाल घिर जाता है। महाराज ने आप कहा, हेमकुंड पर्बत है जहां, सप्त सरिंग सोभत है तहां, सप्त सरिंग तह नाम कहावा, पंड राजे जो कमावा। महाराज कहते उहदा नाम इस प्रकार जाणिया जांदा है, दाता जी कहिंदे, ते वड्डिआं पांडवां दे जिहड़े पांडव भीम सैन होणी, निकल होणी, सहदेव होणी, अर्जन होणी, इह सारे दे सारे बर्फ विच गल गए सी इक धृष्टर नूं छड के, क्योंकि उह धर्मी पुत्तर सी, उहने अपने जीवन च कदी झूठ नहीं सी बोलिआ। उह बड़े अदब सत्कार दे नाल परमात्मा दे घर गिआ सी, बाकी चारे पांडव जिहड़े सी बर्फ विच गल गए, महाराज साहब कहते इत्थे गले सन। पंड राज्य जो कमावा, तै हम अधिक तपस्या साधी। महाराज साहब कहते, भाई दया सिंह जी, असी इत्थे बहुत भारी तपस्या साधी, बड़ी लंबी समा बैठ के उस वाहिगुरु का चेतना किया, उस वाहिगुरु नूं चेते किया, अकाल पुरख के नाम का वाण वटिया, असी बैठ के बंदगी की, परमात्मा की आराधना की। ते परमात्मा की आराधना, सो ऐसा हर नाम ध्याईए मन मेरे, जो सबना उपर हुक्म चलाए। जा इस समाप्ति च महाराज कहिंदे, जिहड़ा बंदगी का चोला अपने तन ते धारण कर लैंदा है, कर बंदे तू बंदगी जिचर घट मैं साहो। जदों कोई बंदगी का चोला अपने तन ते पा लैंदा है, ते चंद्रमा तो लैके समुद्र की तह तक जिन्नियां संसार दियां दातां ने वाहिगुरु दे मूहरे ढेरी कर दिंदा है,
नानक नाम राग सबला ते वड्डा सब नावे अगे आंडो है। असि परमात्मा दे नाम नाल जुड़े, नाम तो बिना ते फिर महाराज दी बाणी ने भी सानू की कहा, नाम तो बिना हजूर दा पुरब मना रहे आपां, क्योंकि मन चाहो पिया प्रभ आगम सुनिया। अज महाराज दा प्रकाश पुरब है, दूत है दाहन पिया गोबिंद प्रगटाया। इस प्रकार अज महाराज साहब जी दा प्रकाश है, ते प्रकाश दे नाल नाल जिहड़ी जत्थे हजूर दे प्रकाश दियां बहुत बहुत वधाइयां, उत्थे नाल नाल आपां गुरमत इकट्ठी करनी है कि महाराज सानू कहिंदे की है, नाम तो बिना की जीवन है साडा। महाराज कहिंदे नाम बिना जो पैरे खाए ज्यों कूकर जूठन में पाए। नाम तो बिना तां जीव दी हालत कूकर वर्गी है। महाराज कहिंदे जिवें कूकर जूठिया भांडिया विच मूंह मार के अपना पेट भर लैंदा है, मनुख इसे प्रकार अपना पेट भर लैंदा है, पशुआं दी तरह सौ जांदा है, ते मानुख जन्म है हारे हो। कहिंदे असल मानुख जन्म हार चुका है, वो समझ नहीं रहा मैं हार चुका है, यह अवसर गवा चुका है। जे उहदे कोले परमात्मा का नाम नहीं है, परमात्मा की चेतना नहीं है, चेतना है तो चेत लै, निस दिन मैं प्राणी, सिन सिन औध बिहांत है, फूटे घट ज्यों पानी, हर गुण काहे ना गावही, मूर्ख अज्ञाना, झूठे लालच लागे नह मरन पछाना। तू झूठे लालच लगा होया है, तेनू मरना भुलिया हुआ। खैर दाता जी नाम विच जुड़ गए, कहिंदे असीं तपस्या साधी, तो मैं तपस्या दा भाव के परमेश्वर दा नाम जपना। तय हम अदक तपस्या साधी महाकाल काल कारा दी। एक बेनती होर, जदों महाराज तपस्या जुड़े ना, इन्नी महाराज ने भारी तपस्या आरंभी कि ब्रह्मपुरी डोली, इस प्रकार शिवपुरी डोली, इंद्रपुरी डोली, विष्णुपुरी, ये देवियां दे देवतियां दियां पुरियां डोल गईयां। उन्हां परमेश्वर मोरे बेनती कीती, वाहिगुरु इस मात लोक विच ऐसा कौन है, क्यों इन्नी बंदगी करे, सानू इस गल का डर है, बल्कि असीं भयभीत हो रहे हैं कि हे आ परमेश्वर वाहिगुरु कितें साडियां पुरियां नूं वो सामना लवे, वो इन्नी बंदगी कर रहा है, कितें साडे तख्त ते आके बैठ ना जावे। परमेश्वर ने कहा नहीं, तुसीं चिंता ना करो। इस तो पहला कि इंद्र ने तो इथों तक कि कामदेव नूं हुक्म किया कि नित कार करन वालियां, नित कारियां जिहड़ियां करदियां वो बच्चियां नूं, ते बेमौसमी फुल खेड़ के ये सारे इस पर्वत उपर आके उन्हां बड़े लंबा समां नित कारियां कीतियां, ते जदों नच रहियां सन फुल खिड़ गए, इस तरह का वातावरण बना दिता कि महाराज साहब जी की भगती डोल जाएगी। ते फिर महाराज साहब ने बड़े चिर बाद दाता जी उन्होंने नितकारियां नूं वाल करन वालियां नूं कहा दुष्ट दमन दे रूप विच। महाराज कहिंदे भाई जाके अपने इंद्र नूं कह दिओ असीं राज लैण वास्ते, राज ना चाहूं मुक्त ना चाहूं, मन प्रीत चरण कमला रहे। महाराज साहब कहिंदे असीं राज लैण वास्ते इत्थे तपस्या नहीं कर रहे, क्योंकि सिगल राज जिहड़ा हुंदा है ना, सगल श्रेष्ठ को राजा दुखिया, दुखी ने संसार दे राजे भी दुखी ने, क्योंकि उन्हां कोल परमेश्वर का नाम नहीं है। ते असीं नाम इस करके नहीं जप रहे, असीं राज लैणा है, असीं राज नूं कां दी बिष्टा नालों भैड़ा जाण के तिलांजलि दे के आए हैं। असीं तां उस परमात्मा विच भेद होना है, ज्यों उहदे विच भेद होना है जिहदे बाबत यह कहा जाता है कि सब ते वड्डा सतगुरु नानक, जिहड़ा उह परमेश्वर परमात्मा है, हर हर जन दोई एक है, बिब विचार कछु नाहि, जल ते उपजत रंग ज्यों जल ही विखे समाए। असीं उहदे विच समोहणा है, जिहनूं आपां गुरबाणी च पढ़दे, मन तू जोत सरूप है अपना मूल पछाण, मन हर जी तेरे नाल है गुरमती रंग माण। वो जिहड़ा वाहिगुरु है, जिहदी असीं जोत हाँ, जिहदी असीं अंश हाँ, असीं उहदे विच समोहणा है। वो हार के काम ते देवता इस प्रकार हार के जिहड़ियां अशरां से चल गईआं, उहनां परमेश्वर मोहरे बेनती कीती वी इह कौण है। उहनां कहा तुसीं चिंता ना करो, इहनां राज भाग नहीं लैणा, इहनां संसार ते प्रगट होणा है, ते तुहाडी बंदगी विच तुहाडे राज विच सगों वाधा होवेगा, तुहानूं सहायता मिलेगी इहनां पासों, तुसीं वी जन्म धार के देवते हो, इहनां दे सिख बणिओ, अमृत छकिओ, तुहाडा सारिआं दा कल्याण हो जाएगा, क्योंकि देवतिआं दा वी कल्याण नहीं है। इस देही को सिमरे देव सो देही भज हर की सेव, क्योंकि जिन्ना चिर तुसीं परमेश्वर दे घर आओगे ना, घर परमेश्वर सतगुरु के जन्मे गवन मिटाया, जदों तुसीं गुरु नानक दे घर जन्म लओगे ना, तुहाडा आवागमन मुक जाएगा, खत्म हो जाएगा, वरना कोई जिन्ना मर्जी जतन करे नहीं होगा। मैं नहीं कह रहा, गुरु ग्रंथ साहब जी कह रहे हैं, सतगुरु कह रहे हैं।
इस प्रकार तुसी भी जाके सिखां दे घर जन्म लियो, फिर अमृत दात लियो, गुरु नानक दे सिख बणियो, गुरु गोबिंद सिंह दे सिख बणियो, देवते हो तुहाडा कल्याण हो जाएगा, तुहानू मुक्ति मिल जाएगी, क्योंकि आप मुक्त मुक्त करे संसार, नानक तिस जन को सदा नमस्कार। इस प्रकार महाराज साहब जी कहते ने, ते हम अदक तपस्या साधी महाकाल काल कारण दी। थोड़ा जा 2 मिनट मैं इथे गुरु की संगत दे लवांगा, जरूरी समझदा हां, क्योंकि साडे विच बड़े तरह का भरम भुलेखा जिहड़ा उह पाया जा रहा है। वह भरम भुलेखा यह पैंदा है कि काली जिहड़ी है कोई देवी है, उहदी महाराज साहब ने आराधना कर दिती, क्योंकि ते हम अदक तपस्या साधी महाकाल काल कारण दी। इथे काल का आराधना कीती महाराज साहब जी ने, ते सवाल यह पैदा हुंदा है महाराज साहब जी किनू आराध रहे ने। उहनू आपां रोज सूदार च पढ़दे हां, कृपा करी हम पर जग माता ग्रंथ करा पूर्ण सबरा। वो कृपा करने वाली केड़ी शक्ति है जिहड़ी सारी ब्रह्मांड नू चला रही है? शक्ति परमात्मा ने। वो शक्ति दी महाराज साहब कहिंदे असीं आराधना कीती आ, किसे देवी दी, चतुर्भुज देवी दी महाराज कहिंदे असीं आराधना नहीं कीती, और खालसा किसे चतुर्भुजी देवी दा पुजारी नहीं आ। ये भी मैं बेनती कर दें, ख्याल रखना, मन घड़त गल्लां अपग्रेड करते ने ना, उन्हां कोल कोई दलील है ना, कोई उदाहरण है ना, उहदा कोई वजूद है एवें पंथ विच बखेड़ा करन खड़ा करने वास्ते वह गल्लां इहो जिहियां करदे ने, बिना दलील तो, बिना किसी लॉजिक तो, कोई गल वह वजूद नहीं, उस संसार ते फनी भूत नहीं हुंदी कदी भी। महाराज की कह रहे हैं, कहिंदे ने असीं अपने खालसे नूं किसी चतुर्भुजी देवी का पुजारी नहीं बनाया, खालसा अकाल पुरख वाहिगुरु की जागीर है, ये निरंकार की जागीर है। इस करके महाराज ने बचन में कहा, जब लग खालसा रहे न्यारा, तब लग तेज देहु मैं सारा, जब ये गहे विपरन की रीत, मैं ना करूं इनकी प्रतीत। ये तो न्यारा है महाराज, न्यारा रखिया महाराज ने, खालसा अकाल पुरख का है, वाहिगुरु भी अकाल पुरख का है, फतेह भी जी अकाल पुरख की है, खालसा भी अकाल पुरख का रहो विचार। वो जी कालका है उसका की अर्थ है? वो कहते ने कालका राधी। अगे महाराज ने आप ही स्पष्ट कर दिता, ए बिद करत तपस्या भयो दुआए ते एक रूप हो गयो। जे काली होंगी तो फिर त्रै दो शब्द नहीं सी आना चाहिए, त्रै शब्द होना चाहिए सी, क्योंकि काली भी जी जे भी कोई देवी होंगी, देवी होंगी ओदा कोई परमेश्वर होंगे, महाराज उन्होंने रात दे, फिर महाराज कहते त्रै ते एक रूप हो गए, फिर दो शब्द नहीं सी आना चाहिए। रागी तो कह देंगे ने जी रागी आ, इस करके इस्तरी लेंगा, एडिया मतलब इन्हें साड़ी सोचने की संगीनता जी इन्नी सुंगड़ चुकी है भी रागी शब्द नाल जोड़ के देवी बना रहे हैं। हुण देखो कोई बहुत सारा गुरु घर वेखे सतगुरु के घरे सेवा करा दे, उन्हों आप दानी कहने हैं, भावें कि दानी नहीं हुंदा कोई भी, वो इस करके दानी आप शब्द आप कह दें, नहीं कोई भी कोई चीज दे रहा गुरु घर दानी दाता बन के नहीं दे रहा हुंदा, बल्कि गुरु जी के दिते विचों दे रहा हुंदा है, हम भीखत भिखारी तेरे तू निज पत है दाता, सब इस प्रकार जगत भिखारी फिरत है सबको दाता राम, पर आप दानी कहने कि वह इस्त्री बन जाता है जेड़ा राह से तुरै जाए आप कहने राही। इस प्रकार भाई गुरदास साहब ने एक वार भी कोट की, मैं आपके सन्मुख रखा कि मेला सुन शिवरात का बाबा अचल बटाले आई, आई शब्द क्या मारे ने कि शिवरात का मेले ते गुरु नानक साहब जी गए शिवरात्रि के मेले ते, हुण आई का भाव होया फिर इस्त्री कही है कि गुरु नानक साहब गए से। बेतहुदियां गल्लां ने, बेतुकियां, इन्हां दा कोई संस नहीं है, कोई इन्हां कोई दलील नहीं है, राधी का अर्थ यह नहीं बन जाता, राही दानी इस प्रकार लोभी ये इस्त्री नहीं हुंदा, हंकारी इस तरह शब्द आउंदे ने। महाराज कहते दुआए ते एक रूप हो गए हो, कहते असि दो सा मैं ते मेरा रब परमात्मा परमेश्वर, जो असि उहदा ध्यान धरिया उहनू चेते कीता उहदी बंदगी कीती, परमेश्वर ने सानू गालना ला लिया, उहने सानू अपने हिरदे समालिया, असि दो सा सी एक हो गए, असि एक हो गए। ते महाराज कहते इत्थे महाराज ने अपनी माता का भी जिक्र किया, महाराज कहते जिथे असि आराधना की ना उत्थे तात मात मुर अलख आराधा बहुविध योग साधना साधा, कहते मेरी मां ने बड़ी भगती की, दाता जी गुरमत दिन करवा रहे ने, साडे अंदर गुरमत पा रहे महाराज, भी ये समा आवे परमात्मा की दात लैण वास्ते परमात्मा नाल जुड़ना है, कोई पुठा राह ना लभ के बह जी, खालसे नूं समझा रहे ने महाराज।
ਕਹਿੰਦੇ ਤਾਤ ਮਾਤ ਮੋਰੇ ਅਲਖ ਅਰਾਧਾ, ਬਹੁਵਿਧ ਜੋਗ ਸਾਧਨਾ ਸਾਧਾ। ਕਹਿੰਦੇ ਮੇਰੇ ਮਾਤਾ ਜੀ ਨੇ ਬੜੀ ਭਗਤੀ ਕੀਤੀ। ਥੋੜਾ ਜਿਹਾ ਧਿਆਨ ਤੁਹਾਡਾ ਦੇ ਆਦਮਾ, ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਪ੍ਰਭਪੁਰ ਪਿਆਨਾ ਕਰਨ ਲੱਗੇ ਨਾ ਕੀਰਤਪੁਰ ਸਾਹਿਬ ਦੀ ਧਰਤੀ ਤੇ, ਤੇ ਮਾਤਾ ਨਾਨਕੀ ਸਾਹਿਬ, ਮਾਤਾ ਜੀ ਸ਼੍ਰੀ ਮਾਤਾ ਨਾਨਕੀ ਸਾਹਿਬ ਹਜ਼ੂਰ ਕੋਲੇ ਗਏ, ਧਰਮਵੀਰ ਸਤਿਗੁਰਾਂ ਕੋਲੇ, ਤੇ ਬਹੁਤੇ ਪਿਆਰ ਵਿੱਚ ਆ ਕੇ ਕਿਹਾ, ਮਹਾਰਾਜ ਜੀ ਪਤਨੀ ਦਾ ਜੀਵਨ ਪਤੀ ਨਾਲ ਹੀ ਹੁੰਦਾ ਹੈ, ਆਪ ਜੀ ਮੇਰੇ ਤੇ ਦਇਆ ਕਰੋ, ਜੇ ਆਪ ਬਖੁੰਠ ਗਮਨ ਜਾ ਰਹੇ ਹੋ ਤੇ ਮਹਾਰਾਜ ਸਾਹਿਬ ਜੀ ਦਾਸਰੀ ਨੂੰ ਵੀ ਹੁਕਮ ਦਿਓ, ਮੈਂ ਵੀ ਆਪ ਜੀ ਦੇ ਚਰਨਾਂ ਦੀ ਸੇਵਾ ਕੀਤੀ, ਮੈਂ ਆਪ ਜੀ ਤੋਂ ਬਿਨਾਂ ਰਹਿ ਨਹੀਂ ਸਕਾਂ, ਮੈਨੂੰ ਵੀ ਆਪਣੇ ਨਾਲ ਹੀ ਮਹਾਰਾਜ ਉਸ ਪਰਲੋਕ ਵਿੱਚ ਲੈ ਜਾਓ। ਤੋ ਮਹਾਰਾਜ ਸਾਹਿਬ ਜੀ ਨੇ ਬੜੇ ਪਿਆਰ ਨਾਲ ਕਿਹਾ, ਕਹਿਣ ਲੱਗੇ ਨਾਨਕੀ ਜੀ, ਸ਼੍ਰੀ ਮਾਤਾ ਨਾਨਕੀ ਸਾਹਿਬ ਜੀ ਨੂੰ ਕਹਿਣ ਲੱਗੇ, ਨਾਨਕੀ ਜੀ ਮਾਤਾ ਸਾਹਿਬ ਜੀ ਨੂੰ, ਕਿ ਤੁਸੀਂ ਪ੍ਰਤਾਪੀ ਪੋਤਰੇ ਦਾ ਮੁੱਖ ਦੇਖਣਾ ਹੈ, ਮੁੱਖ ਹੀ ਨਹੀਂ ਬਲਕਿ ਉਹਨੂੰ ਗੋਦ ਵਿੱਚ ਦੇ ਕੇ ਪਿਆਰ ਲੈਣਾ ਹੈ ਕਿ ਪਿਆਰ ਦੇਣਾ ਹੈ, ਤੁਸੀਂ ਪ੍ਰਤਾਪੀ ਪੋਤਰੇ ਦਾ ਮੁੱਖੜਾ ਦੇਖ ਕੇ ਆਓਗੇ, ਪ੍ਰਤਾਪੀ ਪੋਤਰੇ ਨੂੰ ਖੜਾ ਕੇ ਆਓਗੇ, ਤੁਹਾਡੀ ਅਰਬਲਾ ਹਜੇ ਬਾਕੀ ਹੈ, ਔਰ ਨਾਲ ਮਾਤਾ ਜੀ ਨੂੰ ਅਸੀਂ ਦਿੱਤੀ, ਅਰਮਾਹ ਦਿੱਤਾ, ਪੋਥੀ ਦਿੱਤੀ, ਕੁਟਾਰ ਦਿੱਤੀ, ਤੇ ਨਾਲ ਇਹ ਕਹਿ ਦਿੱਤਾ ਕਿ ਤੁਸੀਂ ਹੁਣ ਬਾਬੇ ਬਕਾਲੇ ਚਲ ਜਾਓ, ਅਰਮਾਹ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਪੋਥੀ ਦਿੱਤੀ ਮਾਂ ਗੁਜਰ ਕੌਰ ਜੀ ਨੂੰ, ਕਿ ਜਿਹਨੇ ਤੇਰੇ ਘਰ ਆਉਣਾ ਹੈ ਨਾ ਪੁੱਤਰ ਬਣ ਕੇ, ਉਹਦੇ ਵਾਸਤੇ ਹੁਣ ਦਿਨ ਰਾਤ ਪਰਮੇਸ਼ਰ ਦੀ ਬੰਦਗੀ ਕਰੇ, ਬੰਦਗੀ ਕਰੋ, ਪਰਮਾਤਮਾ ਦਾਤਾ ਸਾਰੀਆਂ ਬੰਦਗੀ ਵਿੱਚ ਹੈ, ਤੁਸੀਂ ਬੰਦਗੀ ਕਰਿਓ, ਆਹ ਜਿਹੜੀ ਕੁਟਾਰ ਹੈ ਸ਼੍ਰੀ ਸਾਹਿਬ ਦੇ ਰੂਪ ਵਿੱਚ, ਇਹ ਸਾਡੇ ਪੋਤਰੇ ਨੂੰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਵਾਲੀ ਨੂੰ ਸਾਡੇ ਵੱਲੋਂ ਪ੍ਰੇਮ ਦੀ ਭੇਟਾ ਦਿਓ। ਇਸ ਪ੍ਰਕਾਰ ਮਾਤਾ ਨਾਨਕੀ ਜੀ ਆਪਣਾ ਪਰਿਵਾਰ ਲੈ ਕੇ, ਸ਼੍ਰੀ ਮਾਤਾ ਨਾਨਕੀ ਜੀ ਆਪਣਾ ਪਰਿਵਾਰ ਲੈ ਕੇ ਬਾਬੇ ਬਕਾਲੇ ਆ ਗਏ। ਮੈਂ ਉਹ ਕੜੀ ਨਾਲ ਨਾਲ ਜੋੜਾਂਗਾ, ਜਿਵੇਂ ਮਹਾਰਾਜ ਸਾਹਿਬ ਜੀ ਦੇ ਪ੍ਰਕਾਸ਼ ਦੇ ਜਿਹੜਾ ਇਤਿਹਾਸ ਹੈ, ਇਹ ਮਹਾਰਾਜ ਸਾਹਿਬ ਆਪ ਚਲਾ ਰਹੇ ਨੇ ਉਹਨੂੰ, ਕਿ ਬਾਬੇ ਬਕਾਲੇ ਆ ਕੇ ਮਹਾਰਾਜ ਨੇ ਲੰਮਾ ਸਮਾਂ ਆਰਾਧਨਾ ਕੀਤੀ, ਭਗਤੀ ਕੀਤੀ, ਪਰ 26 ਸਾਲ 9 ਮਹੀਨੇ ਕੁਛ ਦਿਨ, ਭਾਵੇਂ ਕਿ ਤੇ ਵੀ ਵਿਅੰਗ ਖੜਾ ਕੀਤਾ ਅਪਗ੍ਰੇਡਾਂ ਨੇ, ਪਰ ਉਹ ਅੱਜ ਤੱਕ ਦੱਸ ਨਹੀਂ ਸਕੇ ਵੀ ਕਿਹੜੇ ਪਿੰਡਾਂ 'ਚ ਮਹਾਰਾਜ ਪੰਜਾਬ ਦੇ ਪਿੰਡਾਂ 'ਚ ਪ੍ਰਚਾਰ ਕਰਨ ਗਏ ਸੀ, ਇੱਕ ਵੀ ਪਿੰਡ ਅੱਜ ਤੱਕ ਉਹ ਦੱਸ ਨਹੀਂ ਸਕੇ। ਮਹਾਰਾਜ ਸਾਹਿਬ ਨੇ ਭਗਤੀ ਕੀਤੀ ਕਿਉਂਕਿ ਜੋਤ ਜਿਹੜੀ ਸੀ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਵਿੱਚ ਸੁਭਾਏਮਾਨ ਸੀ, ਔਰ ਇੱਕ ਗੁਰੂ ਅਰਜਨ ਸਾਹਿਬ ਜੀ ਦਾਤਾ ਸਤਿਗੁਰੂ ਜੀ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਜਿਨ੍ਹਾਂ 'ਚ ਇੱਕ ਜੋਤ ਨਹੀਂ ਸੀ ਜਾਂਦੀ, ਮਹਾਰਾਜ ਸਾਹਿਬ ਜੀ ਕਿਸੇ ਵੀ ਪਿੰਡ ਵਿੱਚ ਪ੍ਰਚਾਰ ਕਰਨ ਨਹੀਂ ਗਏ, ਕਿਸੇ ਦੌਰੇ ਤੇ ਨਹੀਂ ਗਏ, ਇਹ ਇਤਿਹਾਸ ਮੈਂ ਕਹਿ ਰਿਹਾ। ਇਸ ਕਰਕੇ ਉਹ ਕਹਿੰਦੇ ਪ੍ਰਚਾਰ ਕਰਨ ਜਾਂਦੇ ਸੀ, ਕਿਹੜੇ ਸਥਾਨਾਂ ਤੇ ਜਾਂਦੇ ਸਨ, ਇੱਕ ਵੀ ਯਾਦਗਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਨ੍ਹਾਂ 'ਚ ਉਹਨਾਂ ਨੇ ਗੁਰਤਾ ਗੱਦੀ ਨਹੀਂ ਲਈ। ਦਲੀਲ ਨਾਲ ਗੱਲ ਹੁੰਦੀ ਹੈ, ਦੇਖੋ ਕੱਟ ਦੇਣਾ ਕੋਈ ਚੀਜ਼ ਬਹੁਤੀ ਔਖੀ ਗੱਲ ਨਹੀਂ ਹੁੰਦੀ, ਕੋਈ ਵੀ ਕੱਟ ਸਕਦਾ ਹੈ, ਕੈਂਚੀ ਕਿਸੇ ਬੱਚੇ ਨੂੰ ਫੜਾ ਦਿਓ ਉਹ ਕੱਟ ਦੇਵੇਗਾ, ਕੱਟਣਾ ਕੋਈ ਬਹੁਤ ਔਖਾ ਨਹੀਂ ਹੁੰਦਾ, ਜੋੜਨਾ ਔਖਾ ਹੁੰਦਾ ਹੈ, ਕਿ ਜੋੜਦਿਆਂ ਸ਼ਰਧਾ ਬਣਾਉਂਦਿਆਂ ਹੋਇਆ ਸਾਰਾ ਜੀਵਨ, ਇੱਕ ਜੀਵਨ ਨਹੀਂ ਕਈ ਜੀਵਨ ਲੱਗ ਸਕਦੇ ਨੇ, ਨਿਸ਼ਰਧਕ ਹੋਣ ਲੱਗਿਆ ਤੇ ਪਲ ਵੀ ਨਹੀਂ ਲੱਗਦਾ। ਬ੍ਰਹਮਾ ਹੂੰ ਕੋ ਕਿਹਾ ਨਾ ਮੰਨ, ਜੇ ਬ੍ਰਹਮਾ ਵੀ ਆ ਜਾਵੇ ਉਹਦਾ ਵੀ ਕਿਹਾ ਨਹੀਂ ਮੰਨਣਗੇ, ਆਮ ਮਨੁੱਖ ਦੀ ਤਾਂ ਗੱਲ ਹੀ ਆਪਾਂ ਛੱਡ ਦਈਏ, ਰਹੋ ਵਿਚਾਰ, ਆਪਾਂ ਹਜ਼ੂਰ ਦੇ ਜੀਵਨ ਨਾਲ ਜੁੜੇ ਰਹੀਏ। ਮੈਂ ਬੇਨਤੀ ਕਰ ਰਿਹਾ ਸੀ, ਮਹਾਰਾਜ ਜੀ ਬਾਬਾ ਮੱਖਣ ਸ਼ਾਹ ਰਾਹੀਂ ਪ੍ਰਗਟ ਹੋਏ ਦਾਤਾ ਸਤਿਗੁਰੂ ਸਾਹਿਬ ਜੀ, ਤੇ ਜਦੋਂ ਦਾਤਾ ਜੀ ਪ੍ਰਗਟ ਹੋਏ, ਸੱਚੇ ਪਾਤਸ਼ਾਹ ਜੀ ਪ੍ਰਗਟ ਹੋ ਕੇ, ਮਹਾਰਾਜ ਨੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਦਰਸ਼ਨ ਕਰਨ ਵਾਸਤੇ ਆਏ, ਉਸ ਵੇਲੇ ਭਾਵੇਂ ਹਜ਼ੂਰ ਦਾ ਦਾਤਾ ਗੁਰੂ ਤੇਗ ਬਹਾਦਰ ਸਾਹਿਬ ਅੰਦਰ ਇੰਨੀ ਨਿਮਰਤਾ ਹੈ, ਪ੍ਰਤੱਖ ਰੂਪ ਵਿੱਚ ਤਾਂ ਕਿਸੇ ਦਾ ਬੁਰਾ ਕੀ ਕਰਨਾ ਹੈ, ਦਾਤਾ ਸਤਿਗੁਰੂ ਸਾਹਿਬ ਜੀ ਕਿਸੇ ਦਾ ਬੁਰਾ ਚਿਤਵਦੇ ਨਹੀਂ, ਇੰਨਾ ਮਹਾਰਾਜ ਜੀ ਦਾ ਨਿਰੰਕਾਰੀ ਸੁਭਾਅ ਹੈ, ਮਹਾਰਾਜ ਦਾਤਾ ਸਤਿਗੁਰ ਸਾਹਿਬ ਜੀ ਦਾ, ਉਹਨਾਂ ਦੇ ਹੀ ਧੀਰਮਲੀ ਆ, ਜਿਹੜਾ ਧੀਰਮਲੀ ਆ ਚਾਚਾ ਜੀ ਆ, ਤੇ ਉਹਨਾਂ ਦਾ ਅੱਗੇ ਜਿਹੜਾ ਸੀਆ ਮਸੰਦ ਹੈ ਉਹ ਗੁਰੂ ਤੇਗ ਬਹਾਦਰ ਜੀ ਦੇ ਗੋਲੀ ਵੀ ਚਲਾਉਂਦਾ ਹੈ, ਉਹ ਗੋਲੀ ਚਲਾਉਂਦਾ ਹੈ, ਸਤਿਗੁਰੂ ਜੀ ਦੇ ਮੱਥੇ ਨੂੰ ਟੱਚ ਹੋ ਕੇ ਜ਼ਮੀਨ ਤੇ ਡਿੱਗਦੀ ਹੈ। ਮਹਾਰਾਜ ਸਾਹਿਬ ਕਹਿੰਦੇ ਭਲੇ ਧੀਰਮਲ ਭਲੇ ਜੀ, ਇਹ ਧੀਰਮਲ ਤੇਰਾ ਭਲਾ ਹੋਵੇ, ਇਹ ਗੁਰੂ ਕੀ ਬਾਣੀ ਦੇ ਵਾਕਾਂ ਦੀ, ਉਸ ਬਾਣੀ ਦੇ ਮਹਾਂ ਵਾਕਾਂ ਦੀ ਵਿਆਖਿਆ ਹੋ ਰਹੀ ਹੈ। ਫਰੀਦਾ ਜੇ ਤੇ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪ ਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ, ਇਹ ਬਾਣੀ ਦੀ ਵਿਆਖਿਆ ਹੈ ਮਹਾਰਾਜ ਸਾਹਿਬ ਜੀ ਦੀ। ਉਹ ਗੋਲੀ ਚਲਾ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ, ਜਿਸ ਕੇਸੇ ਦੇ ਉੱਪਰ ਤੂੰ ਸਵਾਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨ ਚੇਤਨਾ ਆਵੇ। ਦਾਤਾ ਜੀ ਕਹਿ ਰਿਹਾ ਤੇਰਾ ਭਲਾ ਕਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਲਓ ਮੈਂ ਪੂਰਬ ਨਾਲ ਜੁੜਿਆ ਰਹਿਣਾ। ਦਾਤਾ ਸਤਿਗੁਰੂ ਸਾਹਿਬ ਜੀ ਨੇ ਪ੍ਰਕਾਸ਼ ਇੱਥੇ ਮਹਾਰਾਜ ਪ੍ਰਗਟ ਹੋਏ, ਤੇ ਪ੍ਰਗਟ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਹਜ਼ੂਰ ਨੇ ਦੌਰਾ ਕੀਤਾ, ਦਰਸ਼ਨਾਂ ਲਈ ਗਏ ਗੁਰੂ ਰਾਮਦਾਸ ਜੀ ਦੇ, ਕਿਉਂਕਿ ਉਹਨਾਂ ਦੇ ਵੱਡਿਆਂ ਦਾ ਸਥਾਨ ਹੈ।
ਤੇ ਪਰ ਸੋਢੀਆਂ ਨੇ ਦਰਵਾਜ਼ੇ ਲਾ ਦਿੱਤੇ, ਕੁੰਡੇ ਲਾ ਲਏ, ਸੋਢੀਆਂ ਨੇ ਦਰਵਾਜ਼ੇ ਲਾ ਲਏ, ਮਹਾਰਾਜ ਨੂੰ ਦਰਸ਼ਨ ਨਹੀਂ ਕਰਨ ਦਿੱਤੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਾਣਦੇ ਸਨ ਮੈਂ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਲਵਾਂ, ਇਸ ਤੋਂ ਬਾਅਦ ਮੁੜ ਕੇ ਇੱਥੇ ਆਇਆ ਨਹੀਂ ਜਾਵੇਗਾ। ਪਰ ਉਹ ਸੋਢੀ ਜਿਹੜੇ ਸੀ ਈਰਖਾ ਵਾਸ ਆ ਗਏ, ਉਹਨਾਂ ਦਰਵਾਜ਼ੇ ਬੰਦ ਕਰ ਦਿੱਤੇ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਉੱਥੇ ਅਸਥਾਨ ਬਣਿਆ ਹੋਇਆ, ਨਤਮਸਤਕ ਹੋ ਕੇ ਬਖਸ਼ਿਸ਼ਾਂ ਕਰਕੇ ਮਾਈਆਂ ਰੱਬ ਰਜਾਈਆਂ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਫਿਰ ਜਿਹੜਾ ਹਿੰਦੁਸਤਾਨ ਦਾ ਦੌਰਾ ਕਰਨਾ ਸੀ, ਕਿਉਂਕਿ ਉਹਦੇ ਵਿੱਚ ਚਾਚੇ ਫੱਗੂ ਵਰਗੇ, ਇਸ ਪ੍ਰਕਾਰ ਫਿਰ ਜਿਹੜਾ ਸੇਠ ਜਗਤ ਮਲ ਜੋਗੀ ਜੈਤ ਰਾਮ ਵਰਗੇ, ਇਸ ਪ੍ਰਕਾਰ ਜਿਹੜਾ ਭਾਈ ਬਲਾਕਾ ਦਾਸ ਸੀ ਉਹਦੀ ਬਿਰਧ ਮਾਤਾ ਜੀ, ਬਹੁਤ ਸਾਰੇ ਗੁਰੂ ਕੇ ਸਿੱਖ ਹਜ਼ੂਰ ਨੂੰ ਉਡੀਕ ਰਹੇ ਸਨ, ਆਪਣੇ ਨੇਤਰ ਵਿਛਾ ਕੇ ਬੈਠੇ ਸਨ। ਤਾਂ ਮਹਾਰਾਜ ਸਾਹਿਬ ਜੀ ਆਪਣਾ ਪਰਿਵਾਰ ਲੈ ਕੇ, ਖਿਆਲ ਕਰ ਲੈਣ ਵੀਰ ਗੁਰਮੁਖ ਸਾਰੇ ਸੁਣਨ ਵਾਲੇ, ਇਸ ਤੋਂ ਪਹਿਲਾਂ ਗੁਰੂ ਸਾਹਿਬ ਕਦੀ ਆਪਣਾ ਪਰਿਵਾਰ ਲੈ ਕੇ ਨਹੀਂ ਚੱਲੇ। ਪਰਿਵਾਰ ਲੈ ਕੇ ਚੱਲਣ ਦਾ ਕਾਰਨ ਕੀ ਸੀ, ਇਹ ਥੋੜਾ ਜਿਹਾ ਸਮਝ ਲਈ ਇੱਕ ਮਿੰਟ ਵਿੱਚ। ਉਹ ਪਰਿਵਾਰ ਲੈ ਕੇ ਮਹਾਰਾਜ ਕਿਉਂ ਚੱਲੇ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਉਦਾਸੀ ਆਰੰਭ ਕੀਤੀ ਨਾ ਪਹਿਲੀ ਸੁਲਤਾਨਪੁਰ ਸਾਹਿਬ ਤੋਂ, ਜਿਹਨੂੰ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀਆਂ ਵਾਰਾਂ ਚ ਕੋਟ ਕੀਤਾ ਕਿ ਪਹਿਲਾ ਪਾਇਆ ਬਾਬੇ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਘੁਮਾਈ, ਰਾਤ ਰੇਤ ਅੱਕ ਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਸ਼ੋਂ ਬਣ ਆਈ, ਬਾਬਾ ਪਹਿਨਦਾ ਸੱਚਖੰਡ ਨੌ ਨਿਤ ਨਾਮ ਗਰੀਬੀ ਪਾਈ, ਤੇ ਬਾਬਾ ਦੇਖੇ ਧਿਆਨ ਤਰ ਜਲਤੀ ਸਭ ਪ੍ਰਿਥਵੀ ਦੇ ਸਿਆਈ, ਬਾਜੋ ਗੁਰੂ ਗਬਾਰ ਹੈ ਕਰਦੀ ਸੁਣੀ ਲਕਾਈ, ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ। ਜਦੋਂ ਮਹਾਰਾਜ ਜੀ ਸੋਧਣ ਵਾਸਤੇ ਤੁਰੇ ਨਾ ਧਰਤੀ ਨੂੰ, ਗੋਇਆ ਤੋਂ ਅੱਗੇ ਹੁੰਦੇ ਹੋਏ ਪਟਨਾ ਸ਼ਹਿਰ ਆਏ ਸਨ ਮਹਾਰਾਜ। ਇਹ ਇੱਥੇ ਇੱਕ ਜੋਗੀ ਜੈਤ ਰਾਮ ਹੈ ਜਿਹਦਾ ਨਾਮ ਜਗਤ ਸੇਠ ਮਲ ਵੀ ਲਿਖਿਆ, ਦੋ ਤਰ੍ਹਾਂ ਨਾਂ ਆਉਂਦਾ। ਤੇ ਇਹ ਮਹਾਰਾਜ ਸਾਹਿਬ ਜੀ ਨੂੰ ਬੜਾ ਪਿਆਰ ਕਰਦਾ ਸੀ, 300 ਸਾਲ ਦੀ ਇਸ ਜੋਗੀ ਦੀ ਉਮਰ ਸੀ। ਇਸ ਪ੍ਰਕਾਰ ਇਹ ਮਹਾਰਾਜ ਨੂੰ ਦੇਖਦਾ ਸੀ, ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਾ ਤਾਂ ਮੇਰਾ ਕਲਿਆਣ ਹੋ ਜਾਏ। ਬਦਕਿਸਮਤੀ ਇਸ ਗੱਲ ਦੀ ਹੈ ਕਿ ਜਿਹੜੇ ਇਸ ਧਰਮ ਵਿੱਚ ਹੋਏ ਉਹਨਾਂ ਨੂੰ ਕਦਰ ਨਹੀਂ ਹੈ, ਉਹ ਇਸ ਦੀ ਕਦਰ ਨਹੀਂ ਕਰ ਰਹੇ, ਤੇ ਜਿਹੜੇ ਦੂਸਰੇ ਸਨਾਤਨ ਮਤ ਦੇ ਧਰਮਾਂ ਚੋਂ ਸੀ ਉਹਨਾਂ ਸਮਝ ਲਿਆ ਸੀ ਗੁਰੂ ਨਾਨਕ ਸਾਹਿਬ ਕੌਣ ਨੇ। ਗੁਰੂ ਨਾਨਕ ਜੀ ਨੇ ਸੁਣਿਆ ਭੇਖਿਆ ਸੀ ਫਿਰ ਗੁਰਬਾਸ ਨਾ ਪੜੇ ਹਰੇ, ਇਹ ਗੱਲ ਨਾ ਅੱਜ ਸਮਝੀ ਜਾ ਰਹੀ ਹੈ ਨਾ ਉਦੋਂ ਸਮਝੀ ਜਾਂਦੀ ਸੀ, ਅੱਜ ਵੀ ਨਹੀਂ ਸਮਝੀ ਜਾ ਰਹੀ, ਅੱਜ ਵੀ ਮਨੁੱਖ ਠੋਕਰਾ ਖਾ ਰਿਹਾ ਹੈ ਗੁਰੂ ਨਾਨਕ ਸਾਹਿਬ ਦਾ ਦਰ ਛੱਡ ਕੇ, ਜਦਕਿ ਬਾਣੀ ਪਕਾਰ ਕੇ ਕਹਿ ਰਹੀ ਹੈ ਕਿ ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਰ ਰੱਖੀ ਮੇਰੀ। ਮਨੁੱਖ ਫਿਰ ਧੀਰਜ ਨਹੀਂ ਲੈ ਰਿਹਾ, ਫਿਰ ਭਰੋਸਾ ਨਹੀਂ ਮਨੁੱਖ ਨੂੰ ਬਦ ਰਿਹਾ, ਰਹੋ ਵਿਚਾਰ। ਤਾਂ ਮਹਾਰਾਜ ਸਾਹਿਬ ਜੀ ਉਹ ਜੈਤ ਰਾਮ ਜੋਗੀ ਕੋ ਪਹੁੰਚੇ, ਉਹਨੇ ਮਹਾਰਾਜ ਦੇ ਦਰਸ਼ਨ ਕੀਤੇ, ਚਰਨਾਂ ਤੇ ਮੱਥਾ ਟੇਕਿਆ, ਇੰਨੇ ਪਿਆਰ ਨਾਲ ਮਹਾਰਾਜ ਦੇ ਦਰਸ਼ਨ ਕੀਤੇ ਕਿ ਨਮਸਕਾਰ ਤਾਂ ਕੋ ਲੱਖ ਵਾਰ। ਮਹਾਰਾਜ ਸਾਹਿਬ ਨੇ ਬਹੁਤ ਪਿਆਰ ਦਿੱਤਾ, ਕਹਿਣ ਲੱਗੇ ਜੋਗੀ ਵਿਰਾਗ ਕਿਉਂ ਕਰਦਾ ਹੈ। ਕਹਿਣ ਲੱਗੇ ਮਹਾਰਾਜ ਮੈਂ ਆਪ ਜੀ ਨੂੰ ਉਡੀਕ ਰਿਹਾ ਸਾਂ, ਮੇਰਾ ਖਰੜਾ ਬਹੁਤ ਬਿਰਧ ਹੋ ਗਿਆ, ਬੜਾ ਨੇਮ ਮੇਰਾ ਬੜਾ ਔਖਾ ਹੈ ਮਹਾਰਾਜ, ਮੈਂ ਇੱਥੇ ਪੂੜੀਆਂ ਤਿਆਰ ਕਰਦਾ, ਭਜਨ ਕਰਦਾ, ਪੂੜੀਆਂ ਛੋਲੇ ਤਿਆਰ ਕਰਕੇ ਸੰਗਤਾਂ ਵਿੱਚ ਵਰਤਾ ਦਿੰਦਾ। ਇਹਨੂੰ ਸਮਝ ਲਈ ਕਿਵੇਂ ਮਹਾਰਾਜ ਇਸ ਮਹੀਨੇ 'ਚ ਹੀ ਕਹਿੰਦੇ ਨੇ ਕਿ ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਇੱਕ ਤਾਂ ਮਹਾਰਾਜ ਕਹਿੰਦੇ ਹਰੀ ਦਾ ਪਰਮੇਸ਼ਰ ਦਾ ਨਾਮ ਧਿਆਉਣਾ, ਫਿਰ ਸੁਣਨਾ ਹੈ, ਫਿਰ ਦਾਨ ਕਰਨਾ, ਨਾਮ ਰੂਪੀ ਦਾਨ ਕਰਨਾ, ਅਥਵਾ ਮਹਾਰਾਜ ਕਹਿੰਦੇ ਲੰਗਰ ਰੂਪੀ ਦਾਨ ਕਰਨਾ। ਦੋ ਪ੍ਰਕਾਰ ਦਾ ਦਾਨ ਹੈ ਗੁਰੂ ਘਰ ਵਿੱਚ ਜਿਹੜਾ ਕਦੀ ਮੁੱਕ ਨਹੀਂ ਸਕਦਾ, ਇਸੇ ਪ੍ਰਕਾਰ ਹੀ ਚੱਲਦਾ ਰਹੇਗਾ। ਅੱਜ ਵੀ ਦੇਖੋ ਸਾਡੇ ਭਰਾ ਕਿਸਾਨ ਵੀਰ ਭਾਵੇਂ ਜਾ ਕੇ ਦਿੱਲੀ ਬੈਠੇ ਨੇ, ਗਮਗੀਨ ਨੇ, ਦੁਖੀ ਨੇ, ਇਸ ਕਰਕੇ ਘਰ ਛੱਡ ਕੇ ਆਏ ਨੇ, ਦੋ ਸਰੀਰ ਰੋਜ਼ ਦੇ ਜਿਹੜੇ ਡੈਡ ਹੋ ਕੇ ਘਰਾਂ ਨੂੰ ਜਾ ਰਹੇ ਨੇ, ਪਰ ਫਿਰ ਵੀ ਸਾਰਿਆਂ ਦੇ ਮੂੰਹ ਵਿੱਚ ਨਵਾਲਾ ਪਾ ਰਹੇ ਨੇ, ਸਾਰਿਆਂ ਨੂੰ ਰੋਟੀ ਦੇ ਰਹੇ ਨੇ, ਆਪ ਦੁਖੀ ਨੇ, ਕੀਤੇ ਹੋਏ ਨੇ ਦੁਖੀ, ਫਿਰ ਵੀ ਆਪ ਕਿਸੇ ਨੂੰ ਦੁੱਖ ਨਹੀਂ ਦੇ ਰਹੇ, ਦੂਸਰਿਆਂ ਦਾ ਦੁੱਖ ਵੀ ਆਪਣੇ ਹਿਰਦੇ ਚ ਸਮਾ ਕੇ ਖੁਸ਼ ਨੇ, ਗਮਗੀਨ ਨੇ, ਪਰ ਫਿਰ ਵੀ ਸੰਸਾਰ ਨੂੰ ਖੁਸ਼ੀ ਵੰਡ ਰਹੇ ਨੇ। ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਇਹਨੂੰ ਕਿਹਾ ਦਾਨ, ਸਭਨਾਂ ਨੂੰ ਕਰਦਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ। ਉਹ ਕਦੇ ਨਹੀਂ ਦੇਖਿਆ ਜਾਂਦਾ ਕਿ ਸੰਘਰਸ਼ ਦੇ ਹਿੱਸੇ ਦਾ, ਤੇ ਉਹੀ ਪ੍ਰਸ਼ਾਦਾ ਛੱਕ ਕੇ ਜਾਵੇ, ਸਾਰੀ ਦਿੱਲੀ ਆ ਕੇ ਪ੍ਰਸ਼ਾਦਾ, ਸਮੁੱਚਾ ਹਿੰਦੁਸਤਾਨ ਵਿਸ਼ਵ ਭਾਰਾ ਹਜੇ ਵੀ ਛਕਣ ਵਾਸਤੇ ਗੁਰੂ ਨਾਨਕ ਦੇ ਲੰਗਰ ਚ ਕਦੀ ਘਾਟਾ ਨਹੀਂ ਪਵੇਗਾ, ਵਾਧਾ ਹੀ ਰਹੇਗਾ। ਕਿਉਂ ਨਿੱਕੀ ਜੀ ਇੱਕ ਬੇਨਤੀ ਕਰਿਆ, ਗੱਲ ਚੇਤੇ ਆ ਗਈ, ਮਹਾਰਾਜ ਸਾਹਿਬ ਜੀ ਦੇ ਮੁੱਖ ਤੇ ਚਪੇੜ ਹੀ ਮਾਰ ਦਿੱਤੀ ਸੀ ਪਿਤਾ ਕਲਿਆਣ ਚੰਦ ਨੇ, ਤੇ ਭੈਣ ਨਾਨਕੀ ਰੋਕਦੀ ਸੀ ਉਦੋਂ, ਤੇ ਕਿਹਾ ਕਿਹਾ ਕਹਿਣ ਲੱਗੇ ਧੀਏ ਤੂੰ ਮੈਨੂੰ ਰੋਕਦੀ ਕਿਉਂ ਆ। ਕਹਿਣ ਲੱਗੇ ਮੇਰੇ ਵੀਰ ਨੂੰ ਨਾ ਮਾਰ। ਕਹਿੰਦੇ ਕਮਲੀਏ ਤੂੰ ਆਪਣੇ ਘਰ ਚਲ ਗਈ, ਅਸੀਂ ਆਪਣੇ ਘਰ ਚਲ ਜਾਣਾ, ਬਜ਼ੁਰਗ ਹੋ ਗਏ, ਇਹ ਮੈਂ ਇਹ ਕਹਿੰਦਾ ਕਿੱਥੋਂ ਖਾਵੇਗਾ ਗੁਰੂ ਨਾਨਕ ਸਾਹਿਬ ਮਹਾਰਾਜ। ਭੈਣ ਨਾਨਕੀ ਨੇ ਕਿਹਾ ਸੀ ਬਾਪੂ
ਕਦੀ ਮੇਰੇ ਹਿਰਦੇ ਨਾਲ ਦੇਖਦਾ ਹੋਵੇ, ਤੂੰ ਕਦੀ ਮੇਰੇ ਨੇਤਰਾਂ ਨਾਲ ਦੇਖਿਆ, ਜਿਹਨੂੰ ਤੂੰ ਕਹਿ ਰਿਹਾ ਕੱਥੋਂ ਖਾਵੇਗਾ, ਗੁਰੂ ਨਾਨਕ ਦੇ ਨਾਮ ਤੇ ਸਾਰਾ ਜਗਤ ਖਾਵੇਗਾ, ਫਿਰ ਵੀ ਕਦੀ ਮੁੱਕੇਗਾ ਨਹੀਂ। ਉਹ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਲੰਗਰ ਰੂਪੀ ਦਾਨ ਉਹ ਚੱਲ ਰਿਹਾ। ਰਹੋ ਵਿਚਾਰ, ਸਮਾਂ ਇੱਧਰ ਨਾ ਜ਼ਿਆਦਾ ਲੱਗ ਜਾਵੇ। ਮੈਂ ਬੇਨਤੀ ਕਰ ਰਿਹਾ ਸੀ ਗੁਰੂ ਨਾਨਕ ਸਾਹਿਬ ਜੀ ਜੋਗੀ ਨੂੰ ਜੈਤ ਰਾਮ ਨੂੰ ਕਹਿਣ ਲੱਗੇ, ਤੂੰ ਕਿਉਂ ਰੋਣਾ ਹੈ? ਕਹਿਣ ਲੱਗਾ, ਮਹਾਰਾਜ ਸਰੀਰ ਬਿਰਧ ਹੋ ਗਿਆ, ਮੇਰੀ ਮੁਕਤੀ ਨਹੀਂ ਹੋਣੀ, ਮਹਾਰਾਜ ਮੇਰਾ ਕਲਿਆਣ ਕਰੋ, ਹੁਣ ਮੈਂ ਤੁਹਾਡੇ ਦਰਸ਼ਨ ਕਰ ਲਿਆ, ਕਿਉਂਕਿ ਉਹ ਤੁਸੀਂ ਆਪ ਮੁਕਤ ਤੇ ਮੁਕਤ ਕਰੇ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ, ਐਸੇ ਸਭ ਐਸੇ ਗੁਰ ਕੋ ਬਲ ਬਲ ਜਾਈਏ, ਮੈਂ ਮਹਾਰਾਜ ਤੁਹਾਡੇ ਦਰਸ਼ਨਾਂ ਨੂੰ ਲੋਚ ਰਿਹਾ ਸੀ। ਸੱਚੇ ਪਾਤਸ਼ਾਹ ਜੀ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਾਪੇਖਣ ਕਾ ਚਾਓ, ਮੇਰੇ ਮਨ ਚ ਚਾਹ ਸੀ ਤੁਹਾਡੇ ਦਰਸ਼ਨਾਂ ਦਾ। ਤੇ ਮਹਾਰਾਜ ਕਹਿੰਦੇ, ਭਾਈ ਤੈਨੂੰ ਮੁਕਤ ਕਰਾਂਗੇ, ਪਰ ਇਸ ਜਾਮੇ ਵਿੱਚ ਨਹੀਂ, ਜਦੋਂ ਨੌਵੇਂ ਜਾਮੇ ਵਿੱਚ ਆਵਾਂਗੇ ਉਦੋਂ ਤੇਰਾ ਕਲਿਆਣ ਕਰਾਂਗੇ। ਉਹਨੇ ਚਰਨ ਫੜ ਕੇ ਕਿਹਾ, ਮਹਾਰਾਜ ਦਾਤਾ ਜੀ, ਸੱਚੇ ਪਾਤਸ਼ਾਹ ਜੀ, ਮੇਰੀ 300 ਸਾਲ ਦੀ ਉਮਰ ਹੋ ਚੁੱਕੀ ਆ, ਮੇਰਾ ਨੇਮ ਟੁੱਟ ਜਾਵੇਗਾ। ਉਹਦਾ ਨੇਮ ਕੀ ਹੈ? ਅੰਮ੍ਰਿਤ ਵੇਲੇ ਉੱਠਣਾ ਹੈ, ਪਰਮਾਤਮਾ ਦੀ ਅਰਾਧਨਾ ਕਰਨੀ ਹੈ, ਗੰਗਾ ਦਾ ਇਸ਼ਨਾਨ ਕਰਨਾ ਹੈ, ਇਸ ਪ੍ਰਕਾਰ ਉਹਦਾ ਨੇਮ ਹੈ। ਹੁਣ ਜਿਹਦਾ ਨੇਮ ਹੁੰਦਾ ਹੈ ਉਹਨੂੰ ਦੁੱਖ ਹੁੰਦਾ, ਜਿਹਦਾ ਨੇਮ ਹੀ ਕੋਈ ਨੀ ਉਹਨੂੰ ਕਦੇ ਦੁੱਖ ਹੈ। ਜਿਹੜਾ ਨੇਮ ਜ਼ਿੰਦਗੀ ਚ ਕਮਾਉਂਦਾ ਹੈ ਨਾ ਸੰਗਤ ਜੀ, ਨੇਮ ਕਮਾਉਣ ਵਾਲਾ ਹੀ ਪ੍ਰੇਮ ਕਮਾ ਸਕਦਾ ਹੈ, ਉਹੀ ਗੁਰੂ ਦੀ ਗੱਲ ਵੱਕੜੀ ਬਣਦਾ ਹੈ। ਤੇ ਜਿਹੜਾ ਨੇਮ ਹੀ ਜਿਹਦਾ ਕੋਈ ਨੀ, ਉਹਦਾ ਉਹਦਾ ਪ੍ਰੇਮ ਕਿਹਦਾ ਪੈਦਾ ਹੋਵੇਗਾ? ਜਿਹੜਾ ਪ੍ਰੇਮ ਤੋਂ ਸੱਖਣਾ ਹੈ ਉਹ ਪਰਮਾਤਮਾ ਨੂੰ ਕਿਵੇਂ ਪਾਲੇਗਾ? ਉਹ ਪਰਮਾਤਮਾ ਦੇ ਰਾਹ ਤੇ ਕਿਵੇਂ ਚੱਲੇਗਾ? ਉਹ ਤਾਂ ਪੁੱਛਦਾ ਰਹੇਗਾ ਲੋਕਾਂ ਨੂੰ, ਪੁੱਛਦੇ ਪਥਕ ਮਾਰਗ ਨਾ ਧਾਰੇ ਪੱਗ, ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਸੇ ਜਾਈਏ। ਗੱਲਾਂ ਨਾਲ ਥੋੜੀ ਜਾ ਹੋਵੇਗਾ, ਗੱਲਾਂ ਨਾਲ ਤਾਂ ਜਾ ਨਹੀਂ ਹੋਵੇਗਾ, ਨੇਮ ਤਾਂ ਕਮਾਉਣਾ ਪਵੇਗਾ। ਇਹ ਹੁਣ ਸਿੱਖ ਨੇ ਦੇਖਣਾ ਹੈ ਉਹ ਨੇਮ ਕਮਾ ਰਿਹਾ ਕਿ ਨਹੀਂ, ਜੇ ਉਹਦੇ ਕੋਲ ਨੇਮ ਨਹੀਂ ਹੈ ਤੇ ਖਿਮਾ ਦੇਣੀ ਸੰਗਤ ਜੀ, ਪਰਮਾਤਮਾ ਦਾ ਪ੍ਰੇਮ ਕਦੀ ਨਹੀਂ ਮਿਲਦਾ। ਨੇਮ ਜਿਹੜਾ ਜਿਹਨਾਂ ਕੋਲ ਨੇਮ ਹੁੰਦਾ, ਉਹ ਨੇਮ ਆਪਣਾ ਟੁੱਟਣ ਨਹੀਂ ਦਿੰਦੇ, ਸਾਰੀ ਜ਼ਿੰਦਗੀ ਨੇਮ ਕਮਾਉਂਦੇ ਨੇ, ਆਖਰੀ ਸਾਹ ਤੱਕ ਵੀ ਆਪਣਾ ਨੇਮ ਕਮਾਉਣ ਦਾ ਯਤਨ ਕਰਦੇ ਨੇ, ਗੁਰੂ ਦੀ ਕਿਰਪਾ ਸਦਕਾ। ਤੋ ਮਹਾਰਾਜ ਕਹਿੰਦੇ ਨੇ, ਜੋਗੀ ਜੈਤ ਰਾਮ, ਤੂੰ ਚਿੰਤਾ ਨਾ ਕਰ, ਤੂੰ ਇਸ਼ਨਾਨ, ਤੈਨੂੰ ਹੁਣ ਗੰਗਾ ਤੇ ਜਾ ਕੇ ਇਸ਼ਨਾਨ ਕਰਨ ਦੀ ਲੋੜ ਨਹੀਂ। ਮਹਾਰਾਜ ਫਿਰ ਮੇਰਾ ਨੇਮ, ਕਹਿੰਦੇ ਹੁਣ ਗੰਗਾ ਆਪ ਆਇਆ ਕਰੇਗੀ, ਤੈਨੂੰ ਆਪ ਇੱਥੇ ਆ ਕੇ ਇਸ਼ਨਾਨ ਕਰਾਵੇਗੀ ਤੇ ਤੂੰ ਇੱਥੇ ਇਸ਼ਨਾਨ ਕਰੇਗਾ। ਉਹ ਕਹਿਣ ਲੱਗਾ, ਮਹਾਰਾਜ ਕਿਵੇਂ ਹੋ ਸਕਦਾ ਹੈ? ਕਹਿੰਦੇ ਤੂੰ ਜਿੰਨੇ ਵਜੇ ਉੱਠਦਾ ਉੱਠ ਪਈ, ਬਹਿ ਜਾਈ ਜਿੱਥੇ ਬਹਿ ਕੇ ਇਸ਼ਨਾਨ ਕਰਨਾ। ਉਹ ਉਹਨੇ ਚਬੱਚਾ ਬਣਾ ਲਿਆ, ਉੱਥੇ ਬੈਠ ਗਿਆ, ਗੰਗਾ ਗਊ ਦਾ ਰੂਪ ਧਾਰ ਕੇ, ਗਾਇ ਘਾਟ ਗੁਰਦੁਆਰਾ ਸਾਹਿਬ ਸੁਭਾਈਮਾਨ ਹੈ, ਵਿਦਿਆਮਾਨ ਹੈ, ਉਹ ਗਾਂ ਦਾ ਰੂਪ ਧਾਰ ਕੇ ਪਾਣੀ ਦਾ ਪੇਟ ਭਰ ਕੇ ਲੈ ਕੇ ਆਈ, ਜੋਗੀ ਜੈਤ ਰਾਮ ਦਾ ਉਹਨੇ ਇਸ਼ਨਾਨ ਕਰਵਾਇਆ, ਔਰ ਜਿਹੜਾ ਪਾਣੀ ਉਹ ਸਾਧੂ ਦੇ ਨਾਲ ਸਪਰਸ਼ ਹੋਇਆ ਉਹਨੇ ਪੀਤਾ, ਉਹਦੇ ਵਿੱਚ ਉਹਨੇ ਇਸ਼ਨਾਨ ਕੀਤਾ, ਕਾਲੀ ਗਾਂ ਤੋਂ ਉਹ ਜਿਹੜੀ ਉਹਦਾ ਰੂਪ ਜਿਹੜਾ ਸੀ ਚਿੱਟਾ ਹੋ ਗਿਆ। ਕਿਉਂ? ਕਿਉਂਕਿ ਮਹਾਰਾਜ ਕਹਿੰਦੇ, ਹੁਣ ਤੂੰ ਸਾਧੂ ਬਣ ਗਿਆ, 70 ਦੋਏ ਅੰਮ੍ਰਿਤਸਰ ਬੇਕੋ ਮਾਰ ਕਢਾਵੇ, ਜਿਹੜੇ ਤੇਰੇ ਅੰਦਰ ਜ਼ਹਿਰ ਦੀਆਂ ਨਾੜੀਆਂ ਸਾਡੇ ਅੰਦਰ ਚੱਲਦੀਆਂ ਨਾ, ਜਦੋਂ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦੀਆਂ, ਉਹ ਅੰਮ੍ਰਿਤ ਦੀਆਂ ਭਰ ਭਰ ਕੇ ਵਗਦੀਆਂ। ਤੇ ਮਹਾਰਾਜ ਨੇ ਤਾਂ ਬਚਨ ਵੀ ਕਿਹਾ, ਜਿਉਂ ਮੀਂਹ ਉੱਠੇ ਨਦੀਆਂ, ਜਿਉਂ ਮੀਂਹ ਉੱਠੇ ਗਲੀਆਂ ਨਾਲੀਆਂ, ਨਾਲਿਆਂ ਟੋਭਿਆਂ ਕਾ ਜਲ, ਜਾਏ ਪਵੇ ਵਿੱਚ ਸੁਰਸਰੀ, ਸੁਰਸਰੀ ਮਿਲਤ ਪਾਵਨ ਪਵਿੱਤਰ ਹੋ ਜਾਏ, ਸੁਰਸਰੀ ਮਿਲਤ ਪਵਿੱਤਰ ਪਾਵਨ ਹੋ ਜਾਏ। ਮਹਾਰਾਜ ਕਹਿੰਦੇ, ਉਹ ਜਿਵੇਂ ਨਾਲਿਆਂ ਦਾ ਟੋਭਿਆਂ ਦਾ ਪਾਣੀ ਮੀਂਹ ਜਦੋਂ ਪੈਂਦਾ, ਉਹ ਸਾਰਾ ਇੱਕ ਵਹਿਣ ਬਣ ਕੇ ਕਿ ਜਾ ਕੇ ਗੰਗਾ ਚ ਪੈ ਜਾਂਦਾ, ਗੰਗਾ ਚ ਮਿਲਦਾ, ਗੰਗਾ ਦਾ ਰੂਪ ਹੋ ਜਾਂਦਾ। ਇਸ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਨੇ, ਇਹ ਵਡਿਆਈ ਸਤਿਗੁਰੂ ਨਿਰਵੈਰ ਵਿੱਚ ਹੈ, ਇਹ ਗੁਰੂ ਵਿੱਚ ਵਡਿਆਈ ਆ। ਜਿੰਨੇ ਸਾਰੇ ਔਗਣ ਨੇ, ਜਦੋਂ ਕੋਈ ਔਗਣਾਂ ਨਾਲ ਭਰ ਕੇ ਗੁਰੂ ਦੇ ਸ਼ਬਦ ਚ ਆ ਜਾਂਦਾ, ਉਹ ਕਹਿੰਦਾ, ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਕਰ ਕਿਰਪਾ ਨਾਨਕ ਗੁਣ ਗਾਵਾ, ਗਾਵੇ ਰਾਖੇ ਰਾਖੋ ਸ਼ਰਮ ਸਾੜੀ ਜੀਓ। ਤੇ ਫਿਰ ਮਹਾਰਾਜ ਸਾਹਿਬ ਜੀ ਉਹਦੇ ਔਗਣਾਂ ਨੂੰ ਨੀ ਵੇਖਦੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਾਇਆ ਕਰੋ ਕੁਛ ਮੇਰੋ ਪਾਵੋ, ਡੁੱਬਦੇ ਪੱਥਰ ਤਾਰੇ। ਫਿਰ ਗੁਰੂ ਦੇ ਔਗਣਾਂ ਨੂੰ ਨਹੀਂ ਦੇ, ਔਗਣ ਕਰਕੇ ਅਸੀਂ ਪਾਰ ਲੰਘ ਹੀ ਨਹੀਂ ਸਕਦੇ। ਦਾਤਾ ਸਾਹਿਬ ਜੀ, ਸਾਡੇ ਵਿੱਚ ਕੋਈ ਗੁਣ ਹੈ ਹੀ ਨਹੀਂ, ਸੱਚੇ ਪਾਤਸ਼ਾਹ ਜੀ ਸਾਰੇ ਤਾਂ ਇਹ ਔਗਣ ਨੇ, ਤੇ ਕੋਈ ਗੁਣ ਹੋਵੇ ਤਾਂ ਕੋਈ ਦਾਵਾ ਕਰ ਸਕੀਏ? ਕੋਈ ਗੁਣ ਵੀ ਨਹੀਂ, ਸਾਰੇ ਔਗਣ ਨੇ। ਇਸ ਕਰਕੇ ਗੁਰੂ ਸਾਡੇ ਤੇ ਦਾਇਆ ਕਰਦਾ। ਦੂਸਰਾ ਬਚਨ, ਮਹਾਰਾਜ ਸਾਹਿਬ ਜੀ ਨੇ ਕਿਹਾ, ਗੰਗਾ ਜਮਨਾ ਗੋਦਾਵਰੀ ਸੁਸਤੀ, ਤੇ ਕਰੇ ਉਦਮ ਧੂਰ ਸਾਧੂ ਕੇ ਤਾਈ, ਕਿਨ ਵੇਖ ਮੈਲ ਪਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਜਾਂ ਮਹਾਰਾਜ ਦਾ ਬਚਨ ਹੋਰ ਵੀ ਹੈ, ਦਾਤਾ ਜੀ ਕਹਿੰਦੇ ਨੇ, ਬੇਅੰਤਾ ਬੇਅੰਤ ਗੁਣ ਤੇਰੇ, ਕੇਤਕ ਗਾਵਾਂ ਰਾਮ। ਹੇ ਵਾਹਿਗੁਰੂ, ਤੇਰੇ ਤਾਂ ਗੁਣ ਹੀ ਬਹੁਤ ਨੇ, ਤੇਰੇ ਚਰਨ ਧੂੜ ਵੱਡ ਭਾਗੀ ਪਾਵਾਂ ਰਾਮ। ਇਸ ਪ੍ਰਕਾਰ ਹਰ ਧੂੜੀ ਨਾਈਏ, ਮੈਲ ਗਵਾਈਏ, ਜਨਮ ਮਰਨ ਦੁੱਖ ਲਾਥੇ,
ਜਦੋਂ ਬਖਸ਼ੇ ਹੋਏ ਦੇ ਚਰਨ, ਧੂੜੀ ਦਾ ਭਾਵ ਹੁੰਦਾ ਹੈ ਨਿਮਰਤਾ ਧਾਰਨ ਕਰਨੀ। ਰੱਬ ਦੇ ਪਿਆਰੇ ਦੀ ਜਦੋਂ ਸ਼ਰਨ ਵਿੱਚ ਚਲ ਜਾਈਏ, ਉਹ ਪਰਮੇਸ਼ਰ ਨਾਲ ਮਿਲ ਜਾਵੇ ਤੇ ਸਾਡੀ ਮੈਲ ਵੀ ਉਤਰ ਜਾਂਦੀ। ਤੈਨੂੰ ਹੁਣ ਗੰਗਾ ਜਾਣ ਦੀ ਲੋੜ ਨਹੀਂ ਹੈ, ਗੰਗਾ ਇੱਥੇ ਆਵੇਗੀ, ਆਉਂਦੀ ਰਹੀ। ਤੇ ਉੱਥੇ ਹੀ ਇੱਕ ਮਿੰਟ ਚ ਅੱਗੇ ਕਰ ਲਵਾਂ ਕਿ ਭਾਈ ਸਾਹਿਬ ਜੀ ਨੇ, ਭਾਈ ਮਰਦਾਨਾ ਸਾਹਿਬ ਜੀ ਨੇ ਸ਼ਹਿਰ ਵੇਖਣ ਦੀ ਇੱਛਾ ਜ਼ਾਹਰ ਕੀਤੀ ਕਿ ਇਹ ਜਿਹੜਾ ਸ਼ਹਿਰ ਹੈ ਤਖ਼ਤ ਹਰਿਮੰਦਰ ਪਟਨਾ ਸਾਹਿਬ ਜਿਹੜਾ, ਇਹ ਪਾਟਲੀਪੁੱਤਰ ਅਸ਼ੋਕ ਰਾਜਾ ਇਸ ਪ੍ਰਕਾਰ ਜੈਦਰਥ ਦਾ ਪਿਤਾ ਸੀ, ਬੇਦਰਥ, ਬੇਦਰਥ ਦਾ ਵਸਾਇਆ ਹੋਇਆ ਸ਼ਹਿਰ ਹੈ। ਬੇਦਰਥ ਨੇ ਕਿਸੇ ਰੀਖੀ ਕੋਲੇ ਜਾ ਕੇ ਕਿਸੇ ਰੀਖੀ ਨੂੰ ਜਾ ਕੇ ਕਿਹਾ ਸੀ ਕਿ ਰੀਖੀ ਜੀ, ਮੇਰੇ ਘਰ ਮੇਰੇ ਘਰੇ ਕੋਈ ਸੰਤਾਨ ਨਹੀਂ ਹੈ, ਮੇਰਾ ਘਰ ਖਾਲੀ ਜਾ ਰਿਹਾ। ਤੇ ਰੀਖੀ ਨੇ ਉਹਨਾਂ ਨੂੰ ਇੱਕ ਅੰਬ ਦਿੱਤਾ, ਉਹ ਅੰਬ ਉਹਨੇ ਕੱਟ ਕੇ ਦੋਵਾਂ ਰਾਣੀਆਂ ਨੂੰ ਖਵਾ ਦਿੱਤਾ, ਅੱਧਾ ਅੱਧਾ, ਕਿਉਂਕਿ ਇਹ ਅੱਧਾ ਅੱਧਾ ਰੰਗ ਉਹਨੇ ਖਵਾ ਦਿੱਤਾ। ਤੇ ਥੋੜਾ ਸਮਾਂ ਪਾ ਕੇ ਬੇਦਰਥ ਦੇ ਘਰੇ ਦੋ ਬੱਚੇ ਜਨਮ ਹੋਏ, ਅੱਧਾ ਉਸ ਰਾਣੀ ਦੇ ਘਰੇ ਆਇਆ, ਅੱਧਾ ਉਸ ਰਾਣੀ ਦੇ ਆਇਆ। ਤੇ ਉਹ ਬੜਾ ਸ਼ਰਮਿੰਦਾ ਹੋਇਆ ਕਿ ਮੈਂ ਕਿਸੇ ਸਾਧੂ ਦੀ ਜਿਹੜੀ ਬਰਕਤ ਸੀ, ਉਹਦੀ ਮਹਿਮਾ ਸੀ, ਉਹਦੀ ਬਖਸ਼ਿਸ਼ ਨੂੰ ਵੰਡਿਆ, ਮੇਰੇ ਨਾਲ ਇਹ ਹੋਣਾ ਸੀ। ਰੋ ਕੇ ਉਹਨੇ ਕਿਹਾ, ਹੁਣ ਮੈਂ ਪਛੋਤਾਵਾ ਹੀ ਕਰ ਸਕਦਾ, ਹੋਰ ਕੁਛ ਨਹੀਂ। ਇਹਨਾਂ ਕੱਪੜਿਆਂ ਚੋਂ ਲੇਟ ਕੇ ਤੇ ਮਸਾਣਾ ਵਿੱਚ ਜਾ ਕੇ ਸੁੱਟ ਆਓ। ਜਦੋਂ ਮਸਾਣਾ ਚੋਂ ਬੱਚਿਆਂ ਨੂੰ ਸੁੱਟਿਆ, ਉੱਥੇ ਰਹਿੰਦੀ ਸੀ ਜ਼ਰਾ ਨਾਮ ਹੁੰਦਾ ਹਰਨਾ, ਜਿਹੜੀ ਖਾਣ ਵਾਲੀ ਹਰਨਾਕਸ਼ਣੀ, ਜ਼ਰਾ ਨਾਮ ਹਰਨਾਕਸ਼ਣੀ ਦਾ ਆ। ਉਹ ਉਹਨਾਂ ਨੂੰ ਜਦੋਂ ਬੱਚਿਆਂ ਨੂੰ ਖਾਣ ਲੱਗੀ, ਜਦੋਂ ਟੋਟੇ ਦੋਵੇਂ ਹੱਥਾਂ ਚ ਫੜੇ ਤਾਂ ਟੋਟੇ ਦੋਵੇਂ ਆਪਸ ਵਿੱਚ ਜੁੜ ਗਏ, ਉਹਦੀ ਇੱਕਦਮ ਚੀਕ ਨਿਕਲੀ। ਚੀਕ ਲੋਕਾਂ ਨੇ ਸੁਣ ਕੇ ਉਹ ਜ਼ਰਾ ਨਾਮ ਹਰਨਾਕਸ਼ਣੀ ਨੂੰ ਪਕੜ ਕੇ ਰਾਜੇ ਦੇ ਪੇਸ਼ ਕੀਤਾ। ਤੇ ਰਾਜੇ ਬੇਦਰਥ ਨੇ ਕਿਹਾ ਵੀ ਤੂੰ ਬੱਚੇ ਖਾਣੇ ਆ? ਉਹ ਕਹਿਣ ਲੱਗੇ, ਰਾਜਾ ਮੈਂ ਨਹੀਂ ਖਾਦੇ, ਸਗੋਂ ਮੇਰੇ ਹੱਥਾਂ ਚ ਤੇ ਬਾਲਕ ਜਿੰਦਾ ਹੋਇਆ। ਤੇ ਫਿਰ ਭਾਈ ਸਾਹਿਬ ਕਵੀ ਭਾਈ ਸੰਤੋਖ ਸਿੰਘ ਜੀ ਨੇ ਬਚਨ ਵੀ ਕਿਹਾ ਕਿ ਜਰਾ ਰਾਕਸ਼ਣੀ ਸਿੰਧ ਕਰਿਓ ਹੈ, ਜਰਾ ਸਿੰਧ ਤੇ ਨਾਮ ਧਰਿਓ ਹੈ। ਇਹ ਜਰਾ ਸਿੰਧ ਹੈ ਜਿਹਨੇ 18 ਵਾਰੀ ਕ੍ਰਿਸ਼ਨ ਭਗਵਾਨ ਨਾਲ ਜੰਗ ਕੀਤਾ, 18 ਵਾਰੀ ਜਿੱਤਿਆ। ਇਹਦੀ ਬੱਚੀ ਸੀ ਜਿਹੜੀ, ਉਹ ਕੰਸ ਨੂੰ ਵਿਆਹੀ ਹੋਈ ਸੀ ਤੇ ਕ੍ਰਿਸ਼ਨ ਨੇ ਕੰਸ ਕੇਸੋਂ ਫੜ ਕੇ ਗਰਾਇਆ। ਮਹਾਰਾਜ ਸਾਹਿਬ ਦਾ ਇਹ ਬਚਨ ਅੱਗੇ ਜਾ ਕੇ ਆਪਾਂ ਗੁਰਬਾਣੀ ਚੋਂ ਵੀ ਕੋਟ ਕਰਦੇ ਹਾਂ, ਦਸਮ ਅਵਤਾਰ ਚੋਂ ਵੀ ਕੋਟ ਕਰਦੇ ਹਾਂ। ਰਹੁ ਵਿਚਾਰ, ਮੈਂ ਕਹਿਣਾ ਚਾਹੁੰਦਾ ਸੀ ਕਿ ਬੜਾ ਪੁਰਾਣਾ ਸ਼ਹਿਰ ਵਸਿਆ ਹੋਇਆ, ਪਾਟਲੀ ਪੁੱਤਰ ਅਸ਼ੋਕ ਰਾਜੇ ਦਾ ਵਸਾਇਆ ਹੋਇਆ ਸ਼ਹਿਰ ਹੈ। ਤੇ ਇਹ ਭਾਈ ਮਰਦਾਨਾ ਸਾਹਿਬ ਜੀ ਵੇਖ ਰਹੇ ਸਨ। ਜਦੋਂ ਭਾਈ ਮਰਦਾਨਾ ਸਿੰਘ ਤੁਰਨ ਲੱਗੇ ਸੀ, ਭਾਈ ਮਰਦਾਨਾ ਸਾਹਿਬ ਜੀ ਦਾਤਾ ਸਤਿਗੁਰੂ ਸਾਹਿਬ ਜੀ ਨੇ ਇੱਕ ਪੱਥਰ ਆਪਣੇ ਚਰਨਾਂ ਨਾਲ ਸਪਰਸ਼ ਹੋਇਆ ਭਾਈ ਮਰਦਾਨੇ ਨੂੰ ਦਿੱਤਾ ਸੀ। ਕਹਿਣ ਲੱਗੇ, ਲੈ ਮਰਦਾਨਿਆਂ, ਆਹ ਸਾਡੀ ਚੀਜ਼, ਸਾਡੀ ਵਸਤੂ ਵੇਚ ਕੇ ਆ। ਤੂੰ ਪੱਥਰ ਸੀ ਪਰ ਜਦੋਂ ਗੁਰੂ ਨਾਨਕ ਦੇ ਚਰਨਾਂ ਨਾਲ ਸਪਰਸ਼ ਹੋ ਗਿਆ, ਜਦੋਂ ਗੁਰੂ ਨਾਨਕ ਦੇ ਚਰਨਾਂ ਨਾਲ ਸਪਰਸ਼ ਉਹ ਪੱਥਰ ਨਹੀਂ ਰਿਹਾ, ਹੀਰਾ ਮੋਤੀ ਮਾਣਕ ਬਣ ਗਿਆ। ਕਿਉਂਕਿ ਕੱਚੋ ਕੰਚਨ ਭਇਓ, ਸ਼ਬਦ ਗੁਰੂ ਸਰਵਣੇ ਸੁਣਿਓ, ਦੇਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰੂ ਮੁਖ ਭਣਿਓ, ਲੋਇਹੋ ਹੋਇਓ ਲਾਲ, ਨਦਰ ਜਦ ਸਤਿਗੁਰੂ ਧਾਰੇ, ਪਾਵਣ ਮਾਣਕ ਕਰੇ ਗਿਆਨ ਗੁਰ ਕਹਿਓ ਵਿਚਾਰੇ। ਜਦੋਂ ਗੁਰੂ ਉਤੇ ਨਿਗਾਹ ਪਾ ਦੇਵੇ ਨਾ ਕਿਸੇ ਚੀਜ਼ ਦੇ, ਵੀ ਜ਼ਹਿਰ ਤੇ ਪਾ ਦੇਵੇ, ਅੰਮ੍ਰਿਤ ਹੋ ਜਾਂਦਾ। ਉਹ ਹੁਣ ਮਾਣਕ ਕੀਮਤੀ ਮੋਤੀ ਬਣ ਚੁੱਕਾ ਸੀ। ਤੇ ਹੁਣ ਜਿਹੜੇ ਬੇਕਦਰੇ ਲੋਕ ਸੀ, ਜਿਵੇਂ ਭਗਤ ਕਬੀਰ ਸਾਹਿਬ ਜੀ ਦਾ ਬਚਨ ਆਉਂਦਾ, ਕਬੀਰ ਮਾਰਗ ਮੋਤੀ ਬਿਥਰੇ, ਜਿਵੇਂ ਅੰਧਾ ਨਿਕਸ਼ੋ ਜਾਏ। ਸਾਡੇ ਜੀਵਨ ਵਿੱਚ ਵੀ ਮੋਤੀ ਖਿਲਰੇ ਹੋਏ ਨੇ, ਪਰ ਮਨੁੱਖ ਅੱਖਾਂ ਮਿਟ ਕੇ ਅੱਗੇ ਤੁਰੇ ਜਾ ਰਿਹਾ। ਜਦੋਂ ਕਿਸੇ ਚੀਜ਼ ਦਾ ਗਿਆਨ ਨਾ ਹੋਵੇ, ਉਹਨਾਂ ਨੂੰ ਗਿਆਨ ਨਹੀਂ ਸੀ, ਦੁਕਾਨਦਾਰ ਕਹਿੰਦੇ ਭਾਈ ਪੱਥਰ ਨਹੀਂ ਵੇਖਦੇ ਹੁੰਦੇ ਗੰਗਾ ਦੇ। ਭਾਈ ਸਾਹਿਬ ਜੀ ਤੁਰਦੇ ਰਹੇ। ਇੱਕ ਦੋ ਦਿਨਾਂ ਬਾਅਦ ਜਦੋਂ ਸੌਸ ਰਾਏ ਜੋਹਰੀ ਦੀ ਕੋਠੀ ਗਏ, ਤੇ ਉਹਨੇ ਫਿਰ ਉਸ ਹੀਰੇ ਨੂੰ ਦੇਖਿਆ, ਲਾਲ ਨੂੰ ਦੇਖਿਆ। ਉਹਨੇ ਨਮਸਕਾਰ ਕਰਕੇ ਸੋਹਣਾ ਜਿਹਾ ਥਾੜਾ ਲਿਆ, ਉਹਦੇ ਵਿੱਚ 101 ਰੁਪਈਆ ਚਾਂਦੀ ਦਾ ਰੱਖ ਕੇ ਨਮਸਕਾਰ ਕੇ ਕਿਹਾ, ਭਾਈ ਮਰਦਾਨਿਆ, ਵਪਾਰੀਆ, ਮੈਂ ਇਸ ਨੂੰ ਖਰੀਦ ਨਹੀਂ ਸਕਦਾ, ਕਿਉਂਕਿ ਹੀਰਾ ਪਰਖਣ ਵਾਲਿਆਂ ਨੇ ਕਿਹਾ ਸੀ ਐਸੇ ਰਤਨ ਦੇ ਕੋਈ ਦਰਸ਼ਨ ਕਰਾਵੇ ਤੇ ਉਹਦੀ ਦਰਸ਼ਨੀ ਭੇਟਾ 101 ਰੁਪਈਆ ਚਾਂਦੀ ਦਾ ਰੱਖ ਕੇ ਨਮਸਕਾਰ ਕਰਨੀ, ਮੈਂ ਇਹਨੂੰ ਖਰੀਦ ਨਹੀਂ ਸਕਦਾ। ਤੇ ਭਾਈ ਮਰਦਾਨਾ ਸਾਹਿਬ ਜੀ ਹੈਰਾਨ ਹੋ ਗਏ ਵੀ ਖਰੀਦਣਾ ਵੀ ਨਹੀਂ ਤੇ 101 ਰੁਪਈਆ ਚਾਂਦੀ ਦਾ ਉਸ ਸਮੇਂ ਦਾ, ਉਸ ਯੁੱਗ ਦਾ। ਤੇ ਉਹਨੇ ਬੜੇ ਹੈਰਾਨ ਹੋ ਕੇ ਕਿਹਾ, ਕਹਿਣ ਲੱਗੇ, ਵਪਾਰੀ ਆ, ਤੂੰ ਰਤਨ ਤਾਂ ਚੱਕੀ ਫਿਰਦਾ ਹੈ ਪਰ ਮੈਨੂੰ ਪ੍ਰਤੀਤ ਹੋ ਰਿਹਾ ਕਦਰ ਤੈਨੂੰ ਵੀ ਇਹਦੀ ਹੈ ਨਹੀਂ, ਤੈਨੂੰ ਪਤਾ ਨਹੀਂ ਇਹ ਕੀ ਚੀਜ਼ ਹੈ। ਕਈ ਵਾਰੀ ਮੇਰੇ ਵਰਗੇ ਸਿੱਖੀ ਤਾਂ ਚੱਕੀ ਫਿਰਦੇ ਹੁੰਦੇ ਨੇ, ਥੰਮ ਬਣਦੇ ਹੁੰਦੇ ਨੇ, ਦਾਵਾ ਤੇ ਕਰਦੇ ਹੁੰਦੇ ਨੇ, ਪਰ ਖਿਮਾ ਦੇਣੀ ਪਤਾ ਨਹੀਂ ਉਹਨਾਂ ਨੂੰ ਹੁੰਦਾ ਵੀ ਸਿੱਖੀ ਕੀ ਆ। ਕਈ ਵਾਰੀ ਸਾਰਾ ਜੀਵਨ ਭਰਮ ਵਿੱਚ ਹੀ ਨਿਕਲ ਜਾਂਦਾ ਹੈ, ਬੰਦਾ ਧਰਮ ਦਾ ਵੀ ਭਰਮ ਪਾਲਦਾ ਰਹਿੰਦਾ ਹੈ ਤੇ ਕਰਮ ਧਰਮ ਪਖੰਡ ਜੋ ਦਿਸੇ ਤਿੰਨ ਜੰਮ ਜਗਾਤੀ ਲੁੱਟੇ। ਕਈ ਵਾਰ ਬੰਦਾ ਭਰਮ ਕਰਮ ਕਾਂਡ ਕਰਕੇ ਭਰਮ ਹੀ ਪਾਲਦਾ ਰਹਿੰਦਾ, ਧਰਮ ਨਹੀਂ ਉਹਦੇ ਕੋਲੇ ਹੁੰਦਾ, ਉਹ ਭਰਮ ਪਾਲਦਾ ਤੇ ਉੱਤੇ ਗੁਰੂ ਕਦੇ ਰੀਝ ਨਹੀਂ ਹੁੰਦਾ, ਗੁਰੂ ਨੇ ਕਦੇ ਰੀਝਦਾ, ਭਰਮ ਤੇ ਨਹੀਂ ਗੁਰੂ ਰੀਝਦਾ,
गुरु धर्म ते रीत है। इस प्रकार फिर वो आके महाराज साहब नूं 101 रुपया चांदी का भेटा दिता। महाराज साहब कहते भाई मरदानिया रतन वेच आया, कह लगा नहीं महाराज रतन उन्हें लिया नहीं, यह तो दर्शनी भेट है। महाराज कहते चक थाल सारा उन्होंने कहा जा साडा रतन साडी वस्तु रख लै जा अपने पैसे वापस कर लै। भाई मरदाने ने कहा नहीं होगा बाबा क्यों मोड़ता है माया, क्यों आई हुई माया मोड़ता है। पर गुरु का सिख जी बचन मनन वाला सी, जिहड़ा बचन मनूगा खुशी उन्हें होनी, जिहड़ा बचन नहीं मनूगा जो मर्जी कोई कर ले। बचन तो बिना गुरु की खुशी नहीं प्राप्त होंगी कभी। महाराज साहब कहते बचन साडा मन ते थाला जिहड़ा उहे कि जिहड़े रुपये चांदी के मोड़िया तुर पिया, भावे औखे होवांगे औखे होने तो बिना कभी सिक्खी कमाई नहीं जाती। सिक्खी मिलती खंडे की धार से है, ये खंडे धार गली अत भीड़ी है। इस प्रकार भाई मरदाना जो मोड़न आया तो सौ सराय जौहरी हैरान हो गया कि कलयुग के समय में इस कलू दे विच कोई ऐसा गुरु होवे जिहड़ा 101 रुपये चांदी नूं ठोकर मार दे। उन्हें उस वेले कहा इस गुरु के दर्शन करने चाहिए। उन्हें अपने नौकर अदरके नूं लिया, फ्रूट लिया, महाराज साहब लई प्रशादा लिया, वस्त्र लै ते हजूर के दर्शन करन आ गए। पटना साहब की गल कर रहे हैं इलाहाबाद जिथे गुरु नानक साहब जी गए, जिथे महाराज का अवतार होना है। तो महाराज साहब जी ने वो आके महाराज नूं मत्था टेकदा है, दर्शन करदा है गुरु नानक साहब जी दे। आप नारायण कला तार जग में परवरियो, निरंकार अकार जूत जग मंडल करियो, सतगुरु नानक प्रगटिया मिटी धुन जग जन हो। ऐसे प्रतापी सतगुरु महाराज के दर्शन किए। तो महाराज कहते सुन सौस जोहरी, सुन सौस ला ला सौरस राय जोहरी, अपना मूल पछाण। वह कहना महाराज जी मैं अपना मूल की पछाणा, हीरे परखने मैनु उस्तादा ने दस दिते आ। महाराज जी मन परखण की जाच तुसीं दस दिओ तुहाडे शरण च आ गए। महाराज कहते मन परखना है, फिर जे मन परखना है तो फिर टेक मत्था आ जिहड़ा लंगर लैके आया जिहदे सिर ते तू टोकरा चकाया होया है, ये कौन है? कहिंदा महाराज मेरा नौकर अदरका। महाराज कहिंदे चरणा ते मत्था टेक दे। हुण जिहड़ा गुरु नानक साहब जी नूं समझ लई, गुरु नानक साहब के बाबत भाई गुरुदास ने कहा है कि उल्टा खेल परम दा पैरां उपर शीश नवाया, राजा रंक बराबरी पैरी पौना जग वरताया। ये बराबरता करदे महाराज, कहिंदे टेक इस नौकर दे पैरां ते मत्था। सत बचन जी नाले महाराज जी चरणा ते टेकिया, नाले उहदे टेकिया। हजूर ने दोहां दे सिर ते हाथ रख के कहा सौसराय जौहरी लोक सुखीए पर लोक से हिले, नानक हर प्राभा पे मेले। चल तेरे घर चलिए लागे करिए। महाराज के घर आए तो बड़ा समा रहे। दाता साहब जी जो तुरन लगते ना अखा भर लेंदा से, महाराज को तुरन नहीं सी दिंदा। महाराज ना जा, नहीं जी सकते, नहीं रह सकते। एक दिन महाराज ने कहा सौसराय जौहरी हुण असीं जाना है, सानू रोकी ना। अच्छा महाराज क्योंकि सानू डीक रहे ने बहुत सारे लोग, गलियां जिहड़ियां कखां कख ने गलियां दी, वह भी डीक रहे ने, उन्हां भी गुरु नानक के चरणां नाल स्पर्श होकर उन्हां दा कल्याण होना है। सानू डीक रहे ने, साडी ड्यूटी है, असीं शब्द दा छिट्टा मारना है। शब्द दित्ती सिद्ध मंडली की तो अपना पंथ निराला, पंथ निराला होना है। सिद्ध बोलन सब बचन, धन नानक तेरी वड्डी कमाई, वड्डा पुरख प्रगटिया कलयुग अंदर जोत जगाई। महाराज जी ने कहा फिर महाराज कदों आओगे? महाराज कहते हुण आउणा भी नहीं। अच्छा महाराज आउणा भी नहीं तो फिर मैं तुहानूं जान नहीं देना। महाराज कहते सौ सराय जी जिद ना कर लाल, हुण जावांगे हुण नहीं आवांगे, दसवां अवतार असीं तेरे घर विच ही लवांगे। ये तख्त हरिमंदर पटना साहब सौस राय जौहरी की कोठी है, संगत जी ख्याल रखना। इस प्रकार मैं बेनती करा इतने महाराज का प्रकाश होंगे। दाता सतगुरु साहब जी दरबार साहब तो चाला मारते हुए पटना साहब आ गए। तो गुरु गोबिंद सिंह महाराज कहते हैं कि दाता जी असी इधर हेमकुंड साहब की तपस्या कर रहे, इधर महाराज साहब की तपस्या, माता जी की, महाराज साहब जी के पिता हजूर गुरु तेग बहादुर साहब की। तो यह जिहड़ा जोगी सी ना, ये सारे लोगों को पता लग गया ये गुरु तेग बहादुर साहब दीखता है, बच्चों को पता लग गया। वो जान के इन कह देंगे गुरु गुरु तेग बहादुर आ गए, तो दरवाजा खोल के बाहर आता से, दौड़ के आता से, मोरे गुरु नहीं सी होंगे। अक्सर लोग इन टिचरा करते होंगे गुरु तेग बहादुर साहब आ गए। एक दिन जिस महाराज आ गए, लोगों ने कहा जिस गुरु को दीखता है आ गया, कहते जे आ गया है उन्होंने दरवाजे खोलने की लोड़ नहीं, अपने आप ही दरवाजे खुल जाएंगे। हुण इसनूं किवें देखोगे? सतगुरु साहब जी चढ़े घोड़े उहदी जोड़ी विच, जिहदे कोई आम थोड़ा जिहा जगह थोड़ी छोटी है, आम लंघना बड़ा औखा है, समेत घोड़े दे संगतां समेत महाराज साहब जी जैत राम जोगी नूं जिहनूं जगत मन भी लिखिया उहनूं महाराज ने दर्शन दित्ते।
ਤੇ ਸੱਚੇ ਪਾਤਸ਼ਾਹ ਦੇ ਚਰਨ ਉਹਨੇ ਰੋ ਰੋ ਕੇ ਧੋ ਦਿੱਤੇ। ਨਮਸਕਾਰ ਤਾਂ ਕੋ ਲੱਖ ਬਾਹਰ ਏ ਮਨ ਦੀਜੇ ਤਾਂ ਕੋ ਬਾਹਰ। ਮਹਾਰਾਜ ਸਾਹਿਬ ਦੇ ਚਰਨਾਂ ਤੇ ਨਮਸਕਾਰ ਕੀਤੀ, ਖੁੱਲੇ ਥਾਂ ਤੇ ਪੰਡਾਲ ਲੱਗ ਗਿਆ। ਇੱਥੇ ਫਿਰ ਜਿਹੜੀਆਂ ਵਸਤੂਆਂ ਲੈ ਕੇ, ਨਜਰਾਨੇ ਲੈ ਕੇ ਸੋਲ ਸਰਾਏ ਜੌਹਰੀ ਦਾ ਪਰਿਵਾਰ ਆਇਆ ਤੇ ਮਹਾਰਾਜ ਸਾਹਿਬ ਜੀ ਆਪਣਾ ਪਰਿਵਾਰ ਲੈ ਕੇ ਫਿਰ ਦਾਤਾ ਸਤਿਗੁਰੂ ਸਾਹਿਬ ਜੀ ਸੋਲ ਸਰਾਏ ਜੌਹਰੀ ਦੀ ਕੋਠੀ ਚੜ ਗਏ। ਥੋੜਾ ਸਮਾਂ ਇੱਥੇ ਮਹਾਰਾਜ ਜੀ ਰਹੇ। ਦਾਤਾ ਜੀ ਇੱਕ ਦਿਨ ਇਕਾਂਤ ਵਿੱਚ ਬੈਠੇ ਸੀ। ਇਹ ਥੋੜੀ ਜਿਹੀ ਬੇਨਤੀ ਕਰਦਿਆਂ ਨਾਲ ਮੈਂ ਉਹ ਜਿਹੜਾ ਪ੍ਰਸੰਗ ਸ਼ੁਰੂ ਕੀਤਾ ਹੋਇਆ, ਇੱਥੇ ਮਹਾਰਾਜ ਸਾਹਿਬ ਜੀ ਬੈਠੇ ਸੀ ਤੇ ਮਾਤਾ ਨਾਨਕੀ ਜੀ ਨੇ ਆ ਕੇ ਕੀ ਬੇਨਤੀ ਕੀਤੀ, ਜਿਵੇਂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੋਣਾ। ਦਾਤਾ ਜੀ ਨੇ ਉੱਥੇ ਬਚਨ ਚਲਾ ਰਹੇ ਸੀਗੇ ਕਿ ਮਹਾਰਾਜ ਕਹਿੰਦੇ ਤਾਤ ਮਾਤ ਮੋਰੇ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿਮ ਜੋ ਕਰੀ ਅਲਾਕੀ ਸੇਵਾ, ਤਾਂ ਤੇ ਪਿਓ ਪ੍ਰਸੰਗ ਦੇਵਾ, ਤਿੰਨ ਪ੍ਰਭ ਜਬ ਆਸ ਮੋਹਿ ਦੀਆ, ਤਬ ਹਮ ਜਨਮ ਕੱਲੂ ਮੈਂ ਲਿਆ। ਕਹਿੰਦੇ ਪਰਮਾਤਮਾ ਵਾਹਿਗੁਰੂ ਜੀ ਪ੍ਰਗਟ ਹੋ ਗਏ ਤੇ ਪਰਮਾਤਮਾ ਵਾਹਿਗੁਰੂ ਜੀ ਨੇ ਪ੍ਰਗਟ ਹੋ ਕੇ ਕਿਹਾ ਦੁਸ਼ਟ ਦਮਨ ਦੇ ਰੂਪ ਵਿੱਚ ਦਾਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ। ਦਾਤਾ ਜੀ ਨੇ ਕਿਹਾ, ਦਾਤਾ ਜੀ ਨੇ ਬੜੇ ਪਿਆਰ ਵਿੱਚ ਕਿਹਾ, ਕਹਿਣ ਲੱਗੇ ਕਿ ਗੋਬਿੰਦ ਰੂਪ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਰੂਪ ਵਿੱਚ ਮੈਂ ਬੇਨਤੀ ਕਰਾਂ, ਜਿਹੜੇ ਗੁਰਮੁਖ ਫੋਨ ਕਰਦੇ ਆ ਥੋੜਾ ਸਮਾਂ ਰੁਕ ਜਾਈਏ, ਫਿਰ ਕਥਾ ਚ ਡਿਸਟਰਬ ਹੁੰਦੀ ਹੈ ਇਸ ਤਰ੍ਹਾਂ, ਫਿਰ ਮੇਰਾ ਬੇਨਤੀ ਜਿਹੜੀ ਹੈ ਉਹ ਜਿਹੜਾ ਮੇਰਾ ਮਨ ਜਿਹੜਾ ਸ਼ਬਦ ਤੋਂ ਅਪਰਾਨ ਹੁੰਦਾ, ਮੇਰੀ ਬੇਨਤੀ ਹੈ ਕਿ ਥੋੜਾ ਸਮਾਂ ਆਪ ਜੀ ਜਿਹੜੇ ਫੋਨ ਕਰਨ ਵਾਲੇ ਰੁਕ ਜਾਓ, ਜਿਹੜੇ ਸੁਣਦੇ ਹੋਣ ਤਾਂ, ਫਿਰ ਬਾਅਦ ਵਿੱਚ ਆਪਾਂ ਸੱਚੇ ਪਾਤਸ਼ਾਹ ਜੀ ਦੀ ਕਥਾ ਦੀ ਸਮਾਪਤੀ ਤੋਂ ਬਾਅਦ ਫਿਰ ਆਪ ਜੀ ਨਾਲ ਗੱਲ ਕਰਦੇ। ਆਪ ਜੀ ਫਿਰ ਜੋੜੋ ਆਪਣਾ ਮਨ। ਮੈਂ ਬੇਨਤੀ ਕਰ ਰਿਹਾ ਸਾਂ ਕਿ ਮਹਾਰਾਜ ਸਾਹਿਬ ਜੀ ਨੇ, ਨਿਰੰਕਾਰ ਜੀ ਨੇ ਪ੍ਰਗਟ ਹੋ ਕੇ ਦਾਤਾ ਸਤਿਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਿਹਾ ਕਿ ਲਾਲ ਤੁਹਾਨੂੰ ਅਸੀਂ ਸੰਸਾਰ ਤੇ ਭੇਜਣਾ ਚਾਹੁੰਦੇ ਹਾਂ, ਕਿ ਇਸ ਕਰਕੇ ਭੇਜਣਾ ਚਾਹੁੰਦੇ ਹਾਂ ਕਿ ਆਪ ਜੀ ਜਾ ਕੇ ਪੰਥ ਚਲਾਵੋ, ਮਹਾਰਾਜ ਧਰਮ ਚਲਾਵੋ। ਇਸ ਤੋਂ ਪਹਿਲਾਂ ਅਸੀਂ ਜਿੰਨੇ ਵੀ ਸੰਸਾਰ ਤੇ ਰਿਸ਼ੀ ਮੁਨੀ ਅਵਤਾਰ ਭੇਜੇ ਆ, ਉਹਨਾਂ ਨੇ ਮਹਾਰਾਜ ਸਾਹਿਬ ਕਹਿੰਦੇ ਨੇ ਆ ਕੇ, ਅਕਾਲ ਪੁਰਖ ਵਾਹਿਗੁਰੂ ਜੀ ਕਹਿ ਰਹੇ ਨੇ, ਕਹਿੰਦੇ ਉਹਨਾਂ ਨੇ ਆ ਕੇ ਕਿਸੇ ਨੇ ਵੀ ਧਰਮ ਨਹੀਂ ਚਲਾਇਆ, ਕਿ ਆਪੋ ਆਪਣੇ ਰਾਹ ਲੋਕਾਂ ਨੇ ਚਲਾ ਲਏ। ਅਸੀਂ ਤੁਹਾਨੂੰ ਪ੍ਰਕਾਸ਼ ਦੇਵਾਂਗੇ ਕਿ ਅਸੀਂ ਤੁਹਾਨੂੰ ਇਸ ਸੰਸਾਰ ਤੇ ਭੇਜਣਾ ਚਾਹੁੰਦੇ ਤਾਂ ਕਿ ਧਰਮ ਦਾ ਬੋਲਬਾਲਾ ਹੋਵੇ, ਲੋਕੀ ਕਿਰਤਵ ਦੀ ਪੂਜਾ ਛੱਡ ਕੇ ਕਰਤਾਰ ਨਾਲ ਜੁੜ ਸਕਣ। ਭਾਵੇਂ ਕਿ ਮਹਾਰਾਜ ਕਹਿੰਦੇ ਮੈਂ ਬੜੀ ਬਹੁਤ ਬੇਨਤੀ ਕੀਤੀ ਕਿ ਮਹਾਰਾਜ ਮੇਰਾ ਹੁਣ ਚਿੱਤ ਨਹੀਂ ਕਰਦਾ ਸੰਸਾਰ ਤੇ ਜਾਣ ਲਈ, ਮੈਂ ਇਸ ਲਈ ਤੁਹਾਡੀ ਅਰਾਧਨਾ ਨਹੀਂ ਕੀਤੀ ਕਿ ਮੈਂ ਸੰਸਾਰ ਵਿੱਚ ਪ੍ਰਕਾਸ਼ ਲਵਾਂ, ਮਹਾਰਾਜ ਮੈਂ ਤਾਂ ਤੁਹਾਨੂੰ ਮਿਲਣ ਵਾਸਤੇ ਅਰਾਧਨਾ ਕੀਤੀ ਹੈ, ਤੁਹਾਡੇ ਵਿੱਚ ਭੇਦ ਹੋਣਾ ਚਾਹੁੰਦਾ, ਮਹਾਰਾਜ ਮੈਂ ਸੰਸਾਰ ਵਿੱਚ ਪ੍ਰਗਟ ਹੋਣ ਵਾਸਤੇ ਅਰਾਧਨਾ ਨਹੀਂ ਕੀਤੀ। ਆਪ ਹਜ਼ੂਰ ਨੇ ਆਪਣੀ ਕਹਾਣੀ ਨਾਲ ਲਿਖਿਆ ਕਿ ਜਿਤਨਾ ਪਿਓ ਹਮਰਾ ਆਵਣੇ ਕੋ ਚੁਭੀ ਰਹੀ ਸੁਰਤ, ਪ੍ਰਭ ਚਰਨਨ ਮੈਂ ਜਉ ਤੋ ਪ੍ਰਭ ਹਮ ਕੋ ਸਮਝਾਵੇ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ, ਕਿ ਮੈਂ ਆਪਣਾ ਸੁਤ ਤੁਝੇ ਨਿਵਾਜਾ, ਪੰਥ ਪ੍ਰਚਰਬ ਕਰਦੇ ਕੋ ਸਾਜਾ, ਕਿ ਜਹਾਂ ਤਹਾਂ ਤੁਮ ਧਰਮ ਚਲਾਏ, ਕਬੁੱਧ ਕਰਮ ਤੇ ਲੋਕ ਹਟਾਏ। ਜਿਹੜੀ ਖੋਟੀ ਮੌਤ ਵਾਲੇ ਲੋਕ ਹੈ ਨਾ, ਉਹ ਸਾਰੇ ਹਟਾ ਦੋ, ਉਹਨਾਂ ਦੀਆਂ ਜੜਾਂ ਪੱਟ ਕੇ ਪਾਪੀਆਂ ਦੀਆਂ ਖਾਰੇ ਸਮੁੰਦਰ ਵਿੱਚ ਸੁੱਟੋ। ਤੇ ਮਹਾਰਾਜ ਕਹਿੰਦੇ ਨੇ ਮੈਨੂੰ ਕਿਹਾ ਮੇਰੇ ਨਿਰੰਕਾਰ ਪਿਤਾ ਜੀ ਨੇ ਕਿ ਵਿਵਾਨ ਦੇ ਸ਼ਹਿਦ, ਕਹਿੰਦੇ ਮੈਨੂੰ ਨਿਰੰਕਾਰ ਲੈ ਕੇ ਗਏ, ਨਿਰੰਕਾਰ ਦੇ ਘਰ ਲੈ ਕੇ ਗਏ, ਤੇ ਨਾਲ ਬਚਨ ਬੜੀ ਨਿਮਰਤਾ ਦਾ ਹਜ਼ੂਰ ਨੇ ਕਿਹਾ ਅਕਾਲ ਪੁਰਖ ਬੀਚ ਇਸ ਕੀਟ ਪ੍ਰਿਤ, ਮਹਾਰਾਜ ਸਾਹਿਬ ਜੀ ਪ੍ਰਤੀ। ਮਹਾਰਾਜ ਕਹਿੰਦੇ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਕੀ ਕਰਾਂ, ਉਹਦੀ ਏਡੀ ਵੱਡੀ ਵਡਿਆਈ ਹੈ। ਤੇ ਫਿਰ ਮਹਾਰਾਜ ਸਾਹਿਬ ਨਿਰੰਕਾਰ ਦੇ ਘਰ ਚਲ ਗਏ। ਨਿਰੰਕਾਰ ਦੇ ਘਰ ਜਾਣ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੋ ਬਚਨ ਕਹਿ ਹਜ਼ੂਰ ਨੇ ਆਪਣੀ ਕਾਨੀ ਨਾਲ ਦਸਵੇਂ ਦਵਾਰ ਵਿੱਚ ਲਿਖਿਆ ਕਿ ਅਸੀਂ ਤੁਹਾਨੂੰ ਸੰਸਾਰ ਤੇ ਕਿਉਂ ਭੇਜਣਾ ਚਾਹੁੰਦੇ ਹਾਂ। ਮਹਾਰਾਜ ਕਹਿੰਦੇ ਭਾਈ ਜਿੰਨੇ ਅਵਤਾਰ ਅਸੀਂ ਸੰਸਾਰ ਤੇ ਭੇਜੇ, ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਂਤ ਰਚੇ ਦੁਸ਼ਟ ਦੁਖਦਾਈ। ਕਹਿੰਦੇ ਜਦੋਂ ਸ੍ਰਿਸ਼ਟੀ ਪੈਦਾ ਕੀਤੀ ਨਾ ਮਹਾਰਾਜ ਨੇ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਜਦੋਂ ਸ੍ਰਿਸ਼ਟੀ ਬਣਾਈ ਮਾ ਜਿਹਨੂੰ ਪਾਈ ਮੇਦਨੀ ਸੋਈ ਕਰਦਾ ਸਾਰ, ਜਦੋਂ ਅਸੀਂ ਇਹ ਮੇਦਨੀ ਸ੍ਰਿਸ਼ਟੀ ਬਣਾਈ ਨਾ, ਤੇ ਅਸੀਂ ਕੀ ਕੀਤਾ ਵੀ ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਂਤ ਰਚੇ ਦੁਸ਼ਟ ਦੁਖਦਾਈ। ਕਹਿੰਦੇ ਦੈਂਤਾਂ ਨੂੰ ਕਿਹਾ ਵੀ ਜਾਓ ਜਾ ਕੇ ਤੁਸੀਂ ਪ੍ਰਬੰਧ ਕਰੋ, ਇਹ ਸਾਰੇ ਲੋਕਾਂ ਨੂੰ ਨਾਮ ਚ ਪਾਓ, ਪਰਮੇਸ਼ਰ ਨਾਲ ਜੁੜੋ, ਪ੍ਰਬੰਧ ਕਰੋ। ਤੇ ਮਹਾਰਾਜ ਕਹਿੰਦੇ ਤੇ ਭੁਜ ਬਲ ਬਬਰੇ ਹੋਏ ਗਏ, ਪੂਜਿਤ ਪਰਮ ਪੁਰਖ ਰਹਿ ਗਏ। ਕਹਿੰਦੇ ਉਹਨਾਂ ਦੀਆਂ ਭੁਜਾਂ ਚ ਇੰਨੀਆਂ ਬਾਹਾਂ ਚ ਜਾਨ ਆ ਗਈ, ਛਦਾਈ ਹੋ ਗਏ, ਕਮਲੇ ਹੋ ਗਏ, ਉਹ ਲੋਕਾਂ ਤੇ ਅਤਿਆਚਾਰ ਕਰਨ ਲੱਗ ਪਏ। ਮਹਾਰਾਜ ਕਹਿੰਦੇ ਉਹਨਾਂ ਨੇ ਅਤਿਆਚਾਰ ਸ਼ੁਰੂ ਕਰ ਦਿੱਤਾ। ਨਿਰੰਕਾਰ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸੁਣਾ ਰਹੇ ਆ ਤੇ ਮਹਾਰਾਜ ਆਪਣੀ ਕਹਾਣੀ ਨਾਲ ਦਸਵੇਂ ਦਵਾਰ ਵਿੱਚ ਲਿਖ ਰਿਹਾ। ਗਰੀਬ ਨਿਵਾਸ ਸਾਹਿਬ ਕੌਣ ਲਿਖ ਸਕਦਾ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਬਿਨਾਂ ਕੋਈ ਨਹੀਂ ਲਿਖ ਸਕਦਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਲਿਖ ਸਕਦੇ। ਰਹੋ ਵਿਚਾਰ ਕਿ ਪੂਜਿਤ ਪਰਮ ਪੁਰਖ ਰਹਿ ਗਏ,
तनक तमक मोहे खापे तिन की थौर देवता थापे। महाराज कहते उन्होंने फिर बाहां हिलातियां, थोड़ा जहा हलूणा दिता निरंकार ने, थोड़ा जहा एवं थोड़ा जहा हलूणा आया ना, अच सारे घर च बैठ गए, थोड़ा जहा हलूणा आया, क्योंकि परमेश्वर का ऐसा है, जल ते थल कर, थल ते कूआ, कूप ते मेर करावे, धरती ते आकाश चढ़ावे, चढ़े आकाश गिरावे। ये परमेश्वर दे वास है। कहते ने ते हम तनक तमक मोहे खापे, तिन की ठौर देवता थापे, ते बल पूजा अर जाए, आप ही अचुत कहाए। कहते असी पर ओ अपनी पूजा में लग गए, वो कहते असि अचुत सदा स्थिर रहना, साड़ी पूजा करो। ते महादेव अचुत कहाए, विष्णु आप ही को ठहराए, ब्रह्मा आप पार ब्रह्म बखाना, प्रभु को प्रभु ना काहू जाना। ब्रह्मा कहना मैं ही पार ब्रह्म का स्वरूप है, मेरी पूजा करो। इस प्रकार महाराज सारिया का जिक्र करते करते दाता सतगुरु साहब जी फिर इथे पहुंचते हैं। महाराज कहते हैं कि सारिया का जिक्र करते हैं, हजूर सच्चे पातशाह कहते हैं कि पुन हर गोरख को अपराजा, असि गोरख नू भेजिया, सिख करे तेन हूं बड़ राजा, सरवण फार मुंदरा दोए डारी, प्रभु की रीत प्रभु की प्रीत रीत ना विचारी। कहते उन्होंने लोगों के कानों च मुंदरा पवातियां, भी सारे मेरे चेले बन गए। पुन हर रामानंद को करे, भेख बरागी जा को तरे, कांची काट काट कर डारी, प्रभु की किरिया कछु ना बिचारी। उन्हें लोगों के गल में लकड़ की काठ ही पवा दी। महादीन प्रभु तब अपराजा, अरब देश को कीनो राजा, तिन भी एक पंथ उपराजा, लिंग बिनो कीनो सब राजा। महादेव लंबिया मोहम्मद साहब ने भेजे अरब देश, उन्हें सारे की सुनत करा दी। महाराज ने सारे ने पाई आपदा आपदा इनाम च पाया, करतार नाली किसी ने जोड़िया। बचन महाराज कहते ने कहते सो सब ने अपना अपना नाम ज पायो, सतनाम काहू ना दड़ायो। सतनाम तो भाई किसी ने दड़ाया नहीं, इस करके महाराज कहते फिर मैं तेन संसार से भेज रहा, मैं अपना सुत तुझे निवाजा, ठाड़ प्यो मैं जोर कर, बचन कहा सिर न्याय, पंथ चले तब जगत में, जब तुम करो सहाय। महाराज कहते फिर दादा जी मैं बेनती की महाराज, हुण पंथ फिर तुसी चलाउणा है, महाराज तुसी मेरे सिर ते रखियो मेहर दा हथ, तुसी रखियो मेरे ते पासबानी, तुसी दया माया वरतायो, ते फिर पंथ तेरे दीआं जिहड़ीआं गूंजा है ना सच्चे पातशाह, वह विश्व भर विच पैणगीआं जिवें पै रहीआं ने। महाराज साहब कहिंदे ने इह महाराज साहब दा पक्ष है। हुण माता नानकी साहब की बेनती, जो महाराज साहब सौल सराय जौहरी की कोठी तख्त श्री हरिमंदर पटना साहब सुभायमान से, माता नानकी ने बड़े प्यार नाल महाराज नूं आके बेनती की, गुरु तेग बहादुर साहब जी नूं मिले ते गल्लां करन लगे, परिवारक बचन करदे हुए नेत्र भर आए मां नानकी जी नूं। श्री माता नानकी जी नेत्र भरे देखे, सतगुरु कहण लगे मां तेरे नेत्रां च जल क्यों? कहिंदे अज जल इस करके है, मेरी अखां च अज नेत्रां च अज तुहाडे पिता जी दी याद आ गई। ओ कह के गए सीगे कि श्री माता नानकी जी नूं तू प्रतापी पोतरे दे दर्शन करेंगी और उन्हें गोद च खड़ावेंगी, प्यार देवेंगी, प्यार लेवेंगी, पर मैनूं इह जाप रिहा है मैं नदी किनारे रुकणा है, तुहाडे रुझेवे बहुत है, लाले फुरना मेरे मन च कई बार उठिया है, पर मैं तुहाडे रुझेवे करके तुहानूं कह नहीं सकी, कल अज तुसी मेरे पुत्र तां नहीं, तुसी गुरु नानक साहब की गद्दी ते सुभायमान हो। सतगुरु कहण लगे महा जे अज गुरु नानक की गद्दी ते इहदा मतलब इह नहीं कि मां ते पुत्र वाला प्यार मुक जाता है, सुक जाता है, मां वो मैं तुहाडे वास्ते उहो ही तेग मान लिया है, उहो ही तेग गुरु तेग बहादुर है, तुसी उतना ही प्यार दे सकते हो भावे मैं गुरु नानक की गद्दी ते हां, तुहानूं इजाजत लैण की लोड़ नहीं मेरे नाल गल करन दी, मां है तुसी मेरे, तुसी मैनूं जन्म दिता है, तुसी साधन ना जन्म ना दिंदे कि मां मैं इस अवस्था ते गुरु नानक दे घर दे इस जोत का मालिक किवें बणदा। माता नानकी जी ने बेनती की, कहन लगे मां ये सारिया वस्तुआं ते परमात्मा ने नाम विच रखिया कि गुरु हरगोबिंद साहब का बचन कदे झूठा नहीं हो सकता, आसमान सुक सकता है, समुद्र सुक सकता है, आसमान गिर सकता है, पर गुरु साहब का बचन नहीं कदे झूठा हो सकता। माता जी सतगुरु दया करनगे, गरीब नवाज साहब दया करनगे, माता जी ये बचन पूरा होगा, और क्योंकि सारिया चीजा बाणी विच है। माता गुजर कौर जी नूं कहो कि पीस के चक्की नाल आटा तैयार करन प्रसाद वास्ते, तुसी बाणी सुनो, असी बाणी सुनांगे,
ਭਾਈ ਬੰਨੋ ਜੀ ਵਾਲੀ ਬੀੜ ਦਾ ਉਤਾਰਾ ਸੀ ਮਹਾਰਾਜ ਕੋਲੇ, ਦਾਤਾ ਜੀ ਨੇ, ਸੱਚੇ ਪਾਤਸ਼ਾਹ ਜੀ ਨੇ, ਭਾਈ ਸੀਤਾ ਰਾਮ ਜੀ, ਬਾਬਾ ਗੁਰਬਖਸ਼ ਜੀ, ਭਾਈ ਗੁਰਦਿੱਤਾ ਜੀ, ਇਸ ਪ੍ਰਕਾਰ ਭਾਈ ਸਤੀ ਦਾਸ ਜੀ, ਗੁਰਬਾਣੀ ਪਾਠ ਦਰਪਣ ਵੱਡੇ ਮਹਾਂਪੁਰਖਾਂ ਦੀ ਪੋਥੀ ਹੈ, ਉਹਦੇ ਵਿੱਚ ਉਹ ਪੰਜਾਂ ਪਾਠੀਆਂ ਦਾ ਮਹਾਰਾਜ ਸਾਹਿਬ ਜੀ ਨੇ ਜ਼ਿਕਰ ਕੀਤਾ, ਜਿਹੜੇ ਮਹਾਰਾਜ ਸਾਹਿਬ ਜੀ ਨੇ ਪੰਜ ਪਾਠੀ ਲਾਏ। ਤੇ ਮਹਾਰਾਜ ਨੇ ਇੱਕ ਰਸ ਹੋ ਕੇ ਆਪ ਸਾਰੀ ਬਾਣੀ ਸਰਵਣ ਕੀਤੀ। ਮਾਤਾ ਜੀ ਨੇ ਸੁਣੀ, ਸਾਨੂੰ ਇਹ ਸੁਨੇਹਾ ਦਿੱਤਾ ਕਿ ਗੁਰੂ ਕਿਆ ਸਿੱਖਾ, ਜਦੋਂ ਤੈਨੂੰ ਕੋਈ ਦਾਤ ਦੀ ਲੋੜ ਹੋਵੇ ਸਾਜਨੋ, ਤੂੰ ਮੀਤ ਮੇਰਾ ਗ੍ਰਹਿ ਤੇਰੇ, ਸਭ ਕੋ ਮਾਣ ਮਾਂਗੂ ਤਾਣ ਮਾਂਗੂ ਧਨ ਲਛਮੀ ਸੁਤ ਦੇ, ਕਿਉਂਕਿ ਜਿਤੜੇ ਫਲ ਮਨ ਵਾਸੀ ਹੈ ਤਿਤੜੇ ਸਤਿਗੁਰ ਪਾਸ। ਇਹ ਸਾਰੀਆਂ ਦਾਤਾਂ ਗੁਰੂ ਨਾਨਕ ਨੇ ਬਾਣੀ ਚ ਰੱਖੀਆਂ, ਮਾਰੋ ਕਿ ਟੇਕ ਬਿਰਥੀ ਸਭ ਜਾਣ, ਕਦੇ ਵੀ ਭੁਲੇਖੇ ਨਾਲ ਮਨੁੱਖ ਬੋਲੇ ਹੱਥ ਨਾ ਟੱਡੀ, ਮਨੁੱਖ ਤੈਨੂੰ ਕੁਛ ਨਹੀਂ ਦੇ ਸਕਦਾ, ਉਹ ਤਾਂ ਆਪ ਮੰਗਦਾ ਤੈਨੂੰ ਕੀ ਦੇਵੇਗਾ। ਦਾਤਾ ਜੀ ਨੇ ਸਾਨੂੰ ਇਹ ਬਚਨ ਦ੍ਰਿੜ ਕਰਵਾਇਆ ਆਪਣੇ ਜੀਵਨ ਚ, ਗੁਰੂ ਕੋਲ ਮੰਗੀ, ਗੁਰੂ ਤੈਨੂੰ ਦਾਤਾ ਨਾਲ ਨਵਾਜੇਗਾ, ਤੂੰ ਗੁਰੂ ਦੀ ਹਜ਼ੂਰੀ ਚ ਬੈਠ ਜਾਵੀਂ, ਇਹ ਸਭ ਕੋ ਆਸੇ ਤੇਗੀ ਬੈਠਾ, ਘੱਟ ਘੱਟ ਅੰਤਰ ਤੂੰ ਹੈ ਉੱਠਾ, ਤੂੰ ਗੁਰੂ ਦੀ ਹਜ਼ੂਰੀ ਚ ਬੈਠ ਜਾਵੀਂ, ਗੁਰੂ ਕੋ ਬੈਠ ਜਾਵੀਂ, ਗੁਰੂ ਤੇਰੇ ਆਰ ਬੁਖਾਰ ਭਰ ਦੇਵੇਗਾ। ਗੁਰਬਾਣੀ ਸਾਰੀਆਂ ਦਾਤਾਂ ਦੇ ਦੇਣ ਵਾਲੀ ਹੈ, ਗੁਰਬਾਣੀ ਮੁਕਤੀ ਬਖਸ਼ਦੀ ਹੈ, ਜੁਗਤੀ ਬਖਸ਼ਦੀ ਹੈ, ਦਾਤਾਂ ਬਖਸ਼ਦੀ ਹੈ। ਇਹ ਮਹਾਰਾਜ ਨੇ ਦ੍ਰਿੜ ਕਰਵਾਇਆ ਤੇ ਆਪ ਜਿਹੜਾ ਆਸਾਮ ਦਾ ਰਾਜਾ ਰਾਮ ਸਿੰਘ ਸੀ, ਔਰੰਗੇ ਨੇ ਉਹਦੀ ਡਿਊਟੀ ਆਸਾਮ ਚ ਬੰਗਲਾਦੇਸ਼ ਚ ਲਾ ਦਿੱਤੀ ਸੀ, ਉੱਥੇ ਮਹਿਮ ਨੂੰ ਦਬਾਉਣ ਵਾਸਤੇ, ਤੇ ਜਿਹੜਾ ਵੀ ਇਸ ਜਗ੍ਹਾ ਤੇ ਆਇਆ, ਕਾਮ ਧੀਨਾ ਇਹ ਐਸਾ ਨਗਰ ਸੀ, ਐਸਾ ਐਸੀ ਇਹ ਸਟੇਟ ਸੀ, ਜਿਹੜਾ ਵੀ ਇੱਥੇ ਕੋਈ ਆਉਂਦਾ ਸੀ ਉਹ ਜਿੰਦਾ ਵਾਪਸ ਨਹੀਂ ਸੀ ਜਾਂਦਾ। ਰਾਜੇ ਆਸਾਮ ਰਾਜੇ ਨੇ ਰਾਮ ਸਿੰਘ ਨੇ ਆਸਾਮ ਜਾਣ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਦੇ ਚਰਨਾਂ ਚ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਮੇਰੇ ਨਾਲ ਚੱਲੋ। ਤੇ ਦਾਤਾ ਸਤਿਗੁਰੂ ਸਾਹਿਬ ਰਾਜੇ ਨਾਲ, ਰਾਜਾ ਨੇ ਉਹ ਕਰਦਾ ਸੀ, ਮਹਾਰਾਜ ਦਾ ਸੇਵਕ ਸੀ ਰਾਜਾ ਰਾਮ ਸਿੰਘ, ਉਹਦੇ ਨਾਲ ਆਸਾਮ ਵੱਲ ਚੱਲ ਪਏ। ਥੋੜਾ ਸਮਾਂ ਪਾ ਕੇ ਦਾਤਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਕਿ ਉਧਰੇ ਮੈਂ ਆ ਕੇ ਕੀਆ ਨਿਵਾਸ ਤੇ ਮਾਤਾ ਕੇ ਮਨ ਬਹੁਤ ਵਿਗਾਸ। ਮਾਤਾ ਗੁਜਰ ਕੌਰ ਜੀ ਦੇ ਹਿਰਦੇ ਚ ਦਾਤਾ ਜੀ ਨੇ ਨਿਵਾਸ ਕਰ ਦਿੱਤਾ, ਜਿਵੇਂ ਮਾਤਾ ਮਾਤਾ ਸੁਲੱਖਣੀ ਵਾਹਿਗੁਰੂ, ਮਾਤਾ ਤ੍ਰਿਪਤਾ ਸਾਹਿਬ ਜੀ ਦੇ ਹਿਰਦੇ ਚ ਨਿਵਾਸ ਗੁਰੂ ਨਾਨਕ ਸਾਹਿਬ ਨੇ ਕੀਤਾ ਸੀ ਕਿ ਕਾਲੂ ਤੀਆ ਵਸੇ ਜਿਸ ਅੰਦਰ, ਅਤ ਸੋਭਾ ਲੱਗੇ ਸੋ ਸੁੰਦਰ। ਕਹਿੰਦੇ ਜਿੱਥੇ ਵੀ ਮਾਤਾ ਜੀ ਬੈਠਦੇ ਸਨ ਉਹਨਾਂ ਦੀ ਸੁੰਦਰਤਾ ਬਹੁਤ ਵੱਧ ਗਈ ਸੀ, ਕਿਉਂਕਿ ਉਹਨਾਂ ਦੇ ਹਿਰਦੇ ਚ ਨਿਰੰਕਾਰ ਵਾਹਿਗੁਰੂ ਪੰਥ ਵਾਲੀ ਆਪ ਆ ਕੇ ਉਹਨਾਂ ਦਾ ਜਿਹੜਾ ਮਾਇਆ ਵਰਤ ਰਹੀ ਸੀ। ਸਮਾਂ ਪਾ ਕੇ ਮਹਾਰਾਜ ਸਾਹਿਬ ਦੀ ਦਇਆ ਹੋਈ, ਹਜ਼ੂਰ ਦਾ ਅੱਜ ਦੇ ਦਿਨ ਸੱਚੇ ਪਾਤਸ਼ਾਹ ਜੀ ਦਾ 1723 ਪੋਸ ਦੀ 7 ਨੂੰ ਦਾਤਾ ਜੀ ਦਾ ਪਟਨਾ ਸਾਹਿਬ ਵਿਖੇ ਪ੍ਰਕਾਸ਼ ਹੋਇਆ। ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਦਾਸਰੇ ਦੀ ਆਵਾਜ਼ ਸੁਣ ਰਹੇ ਨੇ, ਦਾਸਰੇ ਵੱਲੋਂ ਨਿਮਰਤਾ ਸਾਹਿਬ ਦੋਵੇਂ ਹੱਥ ਜੋੜ ਕੇ ਉਸ ਗੁਰਮੁਖ ਨੂੰ ਰੋਮ ਰੋਮ ਕਰਕੇ ਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਮਹਾਰਾਜ ਨੇ ਆਪ ਬਚਨ ਲਿਖਿਆ, ਮੁਰਪਤ ਪੂਰਬ ਕੀਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਰਬੈਣੀ ਪੈ, ਪੁਨ ਦਾਨ ਦਿਨ ਕਰਤ ਬਤਹਿ, ਤਹੀ ਪ੍ਰਕਾਸ਼ ਹਮਾਰਾ ਪਿਓ, ਪਟਨਾ ਸ਼ਹਿਰ ਵਿਖੇ ਪਬਲਿਓ। ਮਹਾਰਾਜ ਕਹਿੰਦੇ ਸ਼ਹਿਰ ਵਿਖੇ ਅਸੀਂ ਪ੍ਰਕਾਸ਼ ਲਿਆ, ਹਜ਼ੂਰ ਦਾ ਪ੍ਰਕਾਸ਼ ਹੋਇਆ, ਦੇਵੀ ਦੇਵਤਿਆਂ ਨੇ ਫੁੱਲ ਵਰਸਾਏ, ਬਹੁਤ ਸਾਰੇ ਸ੍ਰੇਸ਼ਟ ਦੇਵੀ ਦੇਵਤੇ ਰੂਪ ਧਾਰ ਕੇ ਨਿਤ ਕਾਰੀਆਂ ਕਰਦੇ ਰਹੇ, ਤੇ ਪਟਨਾ ਸ਼ਹਿਰ ਦੇ ਲੋਕੀ ਗੱਲਾਂ ਵੀ ਕਰਦੇ ਰਹੇ ਕਿ ਲੋਕ ਆਪਣੇ ਪਿੰਡਾਂ ਦੇ ਨਹੀਂ ਆ, ਆਪਣੇ ਇਲਾਕੇ ਦੇ ਨਹੀਂ ਆ, ਪਰ ਉਹਨਾਂ ਨੇ ਰਾਗ ਤਾਲ ਵਿੱਚ ਐਸਾ ਉਹਨਾਂ ਨੂੰ ਮੋਹਿਤ ਕਰ ਲਿਆ, ਐਸਾ ਉਹ ਮੋਹੇ ਗਏ ਕਿ ਉਹ ਕੋਈ ਪੁੱਛ ਵੀ ਨਾ ਸਕਿਆ ਵੀ ਭਾਈ ਤੁਸੀਂ ਕੌਣ ਹੈ ਤੇ ਕਿੱਥੋਂ ਆਏ। ਦਾਤਾ ਜੀ ਦਾ ਪ੍ਰਕਾਸ਼ ਹੋਇਆ, ਮਾਮਾ ਕਿਰਪਾਲ ਚੰਦ ਅਤ ਪ੍ਰਸੰਨ ਹੋਏ, ਮਾਂ ਨਾਨਕੀ ਸਾਹਿਬ ਜੀ ਨੇ ਬਹੁਤ ਧੰਨ ਵਰਤਾਇਆ, ਮਾਂ ਗੁਜਰ ਕੌਰ ਜੀ ਦੀ ਅੱਖਾਂ ਦੇ ਤਾਰੇ, ਲਾਲ ਸਤਿਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ। ਇੱਧਰ ਹਜ਼ੂਰ ਦਾ ਪ੍ਰਕਾਸ਼ ਹੁੰਦਾ ਹੈ, ਇੱਧਰ ਪੰਜਾਬ ਦੀ ਧਰਤੀ ਤੇ, ਕੁਲਸ਼ੇਤਰ ਦੀ ਧਰਤੀ ਤੇ ਘੁੜਾਮ ਥਿਸਕ ਹੈ, ਘੁੜਾਮ ਦਾ ਇਲਾਕਾ ਹੈ, ਉਹ ਭੀਖਮ ਸ਼ਾਹ ਜੀ ਸਾਈ ਜਿਹੜੇ ਮੁਸਲਮਾਨ ਨੇ ਉਹ ਉਸੇ ਵੇਲੇ ਅੰਮ੍ਰਿਤ ਵੱਡੇ ਅੰਮ੍ਰਿਤ ਵੇਲੇ ਉੱਠਦੇ ਨੇ, ਅੱਜ ਪੂਰਬ ਵਾਲੇ ਪਾਸੇ ਨੂੰ ਨਮਸਕਾਰਾਂ ਕਰਦੇ ਨੇ, ਧਰਤੀ ਤੇ ਕਈ ਵਾਰ ਸਿਜਦੇ ਕਰਦੇ ਨੇ, ਮੱਥਾ ਟੇਕਦੇ ਨੇ। ਉਹਦੇ ਜਿਹੜੇ ਪੁਨਿਆਲੀ ਸੀ, ਉਹਦੇ ਸੇਵਾਦਾਰ ਸੀ, ਉਹਨਾਂ ਕਿਹਾ ਸਾਈ ਜੀ ਕੀ ਹੋਇਆ, ਨਿੰਦਰੇ ਹੋ, ਭੁਲੇਖਾ ਖਾ ਰਹੇ ਹੋ, ਪੂਰਬ ਵਾਲੇ ਪਾਸੇ ਆਪਾਂ ਨਮਸਕਾਰ ਨਹੀਂ ਕਰਦੇ, ਆਪਾਂ ਤੇ ਪੱਛਮ ਵਾਲੇ ਪਾਸੇ ਨੂੰ ਨਮਸਕਾਰਾਂ ਕਰਦੇ ਹਾਂ, ਤੁਸੀਂ ਪੂਰਬ ਵਾਲੇ ਪਾਸੇ ਨੂੰ ਨਮਸਕਾਰਾਂ ਕਰ ਰਹੇ ਹੋ, ਸਰਾ ਦੇ ਵਰਗ ਖਿਲਾਫ਼ ਹੈ, ਸਰਾ ਦੇ ਉਲਟ ਹੈ, ਕਿਉਂਕਿ ਹਜ਼ੂਰ ਨੇ ਇਹਨੂੰ ਖੋਲਿਆ ਵੀ ਦੱਖਣ ਦੇਸ਼ ਹਰੀ ਕਾ ਵਾਸਾ, ਪੂਰਬ ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅਲਹਿਮ ਕਾਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹਾ ਠੌਰ ਮੁਕਾਮਾ। ਮਹਾਰਾਜ ਕਹਿੰਦੇ ਉਹ ਪਰਮਾਤਮਾ ਦੇ ਸਾਰੇ ਪਾਸੇ ਆ, ਘੱਟ ਘੱਟ ਮੈਂ ਹਰ ਜੂ ਬਸਿਆ, ਸੰਤਨ ਕਿਹੋ ਪਕਾਰ, ਉਹ ਤਾਂ ਸਾਰੀਆਂ ਘਾਟਾਂ ਚ ਬੋਲ ਰਿਹਾ,
जो बोलत मिर्ग मीन पंखेरु, जो बोलत मिर्ग मीन पंखेरु, सो बिन हर बोलत है नहीं होर। इस प्रकार ही वचन है ना। हाँ तो महाराज कहते जो बोलत मिर्ग मीन पंखेरु, जेडे रब के प्यारे हो तो समझ रहे ने इस गल कि जिन्हें संसार से बोलिया जा रहा घट घट मैं हर जू बसे घट घट के अंतर के जान तू तो साझा थावां ते, पर उस शरा के पक्के आ कि जिहड़ा उन्होंने कहा महाराज तुहानू इधरले पास नमस्कार नहीं सी करनी चाहिए, ये शरा के उल्ट है। एक मैं बेनती कर रहा, मनुख जिहड़ा हुंदा उह रीति तो चलता है कि जे सारी जिंदगी रीति च ही बिता देवे ते उहदा जीवन रीतां तक रह जांदा है, पर रब के प्यारे रीतां जीवन च रखते हैं, रीतां तो उच्चा उठ के प्रीत तक पहुंचते हैं, जिहड़े प्रीतां विच हुंदे उह रीतां के बंधन च नहीं बजदे। इन्हों ही भगत रविदास साहब महाराज ने कहा है कि साची प्रीत हम तुम स्यो जोरी, तुम स्यो जोर अवर संग तोरी, जहां जहां जाऊं तहां तेरी सेवा, तुम स्यो ठाकुर अवर न देवा। इस प्रकार वो प्रीत तक पहुंचे हुए सी भीखम शाह जी। किन्नी प्रीत होवेगी कि निरंकार प्रगट हो रहे ने उन्होंने हिरदे च तार वजी। उन्हें उस वेले अपने चेले नाल लै सेवकां नूं कहा महाराज सानूं दर्शन कराओगे, कहिंदे आओ चलिए। ना जिया रस्ता सी, ना जिया मोटर गड्डियां, ना कोई कन्वेंस, ना कोई खाण पीण नूं कोई वस्तु। एडा लंबा सफर, किन्ना हजार 1100-1200 किलोमीटर का राह, पर प्रवाह नहीं, बिना थके बिना अके गुरु के प्रेम विच तुर पे। जिन्हों भाई वीर सिंह जी ने कहा ना कि सीने खिच जिन्हां ने खाधी वह कर आराम नहीं बहिंदे, जिन्हों भाई गुरुदास कहते चरण शरण गुर एक पैंडा जाई चल, सतगुरु कोट पैंडा आगे हुए लेत है, सतगुरु चरण शरण चले जाए सिख ताकि चरण शरण जगत चले आवे। इस प्रेम में तुर पै मैं गुरु के दर्शन करने ते आ गए। 3 महीने लग गए, कविराज भाई संतोख सिंह कहते हैं कि दरवाजे मूहरे बैठ गए, ज्यों सवेर तो बैठे मामा कृपाल चंद ने कहा कि असं बालक के दर्शन करने हैं, पंजाब तो आए हैं, साडा नाम भीखम शाह है। तो उन्होंने मातावां नाल गल की, माता जी ने कहा नहीं, बड़िया सदरां नाल बड़े चाह ते मनोर नाल लाल जी का अवतार होया है, एक ठंड का मौसम है, पोख तखार ना व्यापे कंठ मिले हर ना हो ना हो। कहने देखो ठंड का रुत्त है इस प्रकार, पोह का महीना है ते लाल बड़े छोटे ने, तुसीं बहाना पा के कह दो इन्हां दे पिता हजूर इत्थे नहीं है, जदों आउणगे तुसीं उदों आउण दी खेचला करनी, तुहानूं उदों खुले दर्शन ददारे करा देवांगे, हुण जो तुसीं वस्तु चाहुंदे तुहानूं प्राप्त होवेगी मिल जाएगी, तुसीं लै के मुड़ जाओ। ते मामे कृपाल चंद ने कहता, वह कहिंदे नहीं, असीं वस्तु लैण वास्ते नहीं आए, असीं तां केवल दर्शन करन वास्ते आए हां। दोवें बाहां उच्चियां करके उसने गुरु जिथे महाराज साहब जी जिस कमरे में अपना आसन लाए ला रहे सी माता राही महाराज, उधर नूं कर वचन करके कहा कि सगल भवन के नायका एक सिन दर्शन दिखाए, एक दिन दर्शन दिखाए जियो एक सिन मात्र, सुन यार हमारे सज्जन एक करो बिनती है, तिस मोहन लाल प्यारे हो फिरू खजंती है, तिस दास प्यारे सिर धरी उतारे एक भोरी दर्शन दीजे, नैण हमारे प्रिय रंग रंगारे एक तिल पीना त्रीजे। महाराज सानूं तां केवल दर्शन चाहिए। उदों फिर मामा कृपाल चंद जी ने कहा कि माता जी वह तो दर्शन करने तो बिना नहीं मुड़न गए, और नवाज भी नहीं की, जिहड़ी सुबह की नवाज भी नहीं की भीखम शाह ने। फिर उन्होंने सेवादार ने कहा कि आप होर गलती कर रहे हैं, अज आप नेम विच नवाज नहीं की। कहिंदे नवाजा क्यों करी दी, कहिंदे खुदा नूं मिलण वास्ते। कहिंदे कमलियो खुदा की बारगाह के मूहरे बैठे हुए हैं, पता नहीं कदों दरवाजा खोलेगा दीदार हो जाएंगे। रब नूं मिलण वास्ते ही नवाजा कदिया, रब के घर तो आ गए हैं, हुण तो बस उन्हां वाले ही हैं, देखो कदों दरवाजा खोल के अपने गल नाल ला लेंगे। फिर माता जी नूं ने सिड़क देखिया उन्हां दा, मामा कृपाल चंद जी ने कहा कि वह बड़े सिड़क वाले ने, कोई छल नहीं करनगे, किसी प्रकार का कपट नहीं कमाउणगे, तपस्वी ने महापुरख ओह, उन्हां दा चेहरा दसदा, उन्हां दी अखां दसदियां ने, उन्हां दा हिरदा दस रहा है कि वह महाराज साहब के दर्शन लोचते, मेरा मन लोचे गुरदर्शन ताई। तो उस वेले मामा जी ने फिर माता जी ने कहा कि तुसीं यह तैयारी करो, दरबार सजाओ। दरबार सज गया कि फिर रेशम के पोशाकों में लैके मामा कृपाल चंद जी बाहर आए, कीर्तन हो रहा सी कि संघासन उपर आप सज गया, अपनी गोद में हजूर नूं लै लिया। मनो मन में अरदास करते मामा कृपाल चंद, सतगुरु तुसीं शरीर करके छोटे हो भारत, मैं अपनी गोद च लिया, दाता मेरे ते दया करियो, मेरे ते रहम करियो, मेरे ते भला करियो महाराज, कृपा करियो। उस वेले महाराज साहब जी ने
ਫਿਰ ਮਾਮਾ ਕਿਰਪਾਲ ਚੰਦ ਜੀ ਨੇ ਨੇ ਆ ਹੁਕਮ ਦਿੱਤਾ ਕਿ ਛੱਡੋ ਭਾਈ ਭੀਖਮ ਸ਼ਾਹ ਜੀ ਨੂੰ, ਭੀਖਮ ਸ਼ਾਹ ਜੀ ਆਏ, ਦੋਵੇਂ ਹੱਥ ਜੋੜ ਲੈ, ਲੰਮਿਆਂ ਪੈ ਕੇ ਦੰਡੌਤ ਕੀਤੀ ਹਜ਼ੂਰ ਨੂੰ, ਹਜ਼ੂਰ ਦੇ ਨਿੱਕੇ ਨਿੱਕੇ ਪਿਆਰੇ ਪਿਆਰੇ ਕੋਮਲ ਚਰਨਾਂ ਨੂੰ ਆਪਣੇ ਮੱਥੇ ਨਾਲ ਲਾਇਆ ਔਰ ਆਪਣੇ ਨੇਤਰਾਂ ਦਾ ਵਿਰਾਗ ਦਾ ਜਲ ਨਾਲ ਹਜ਼ੂਰ ਦੇ ਚਰਨ ਧੋ ਦਿੱਤੇ ਕਿ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ, ਨਮਸਕਾਰ ਤਾਂ ਭੁੱਲ ਲੱਖ ਬਾਰ, ਹਜ਼ੂਰ ਨੂੰ ਕਈ ਵਾਰੀ ਹਜ਼ੂਰ ਨੂੰ ਨਮਸਕਾਰ ਕੀਤੀ, ਦਾਤਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਆਨੰਦ ਪ੍ਰਾਪਤ ਕਰ ਲਿਆ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰੂ ਕਹੀ ਹੈ ਮਨ ਕੀ ਦੁਬਤਾ ਬਿਨਸ ਜਾਏ ਹਰ ਪਰਮ ਪਦ ਨਹੀਂ। ਇਸ ਪ੍ਰਕਾਰ ਦੀ ਅਵਸਥਾ ਪ੍ਰਾਪਤ ਕੀਤੀ। ਫਿਰ ਉਹ ਦੋ ਕੁੱਜੀਆਂ ਅੱਗੇ ਰੱਖੀਆਂ ਤੇ ਬਰਾੜ ਰੂਪ ਵਿੱਚ ਦਾਤਾ ਸਤਿਗੁਰੂ ਜੀ ਨੇ ਆਪਣੀਆਂ ਲੰਬੀਆਂ ਭੁਜਾਵਾਂ ਕਰ ਲਈਆਂ। ਇਹ ਗੱਲ ਭੀਖਮ ਸ਼ਾਹ ਜਾਣਦਾ ਹੈ ਜਾਂ ਗੁਰੂ ਸਾਹਿਬ ਜੀ ਜਾਣਦੇ ਆ, ਸੰਸਾਰ ਨੂੰ ਨਹੀਂ ਦਿਸਦਾ। ਦੋਵਾਂ ਤੇ ਹੱਥ ਰੱਖਤਾ, ਉਹਦਾ ਇਸ਼ਾਰਾ ਸੀ ਇੱਕ ਵਿੱਚ ਦੁੱਧ ਤੇ ਇੱਕ ਵਿੱਚ ਪਾਣੀ ਪਾ ਕੇ, ਦੁੱਧ ਜਿਹੜਿਆ ਉਹ ਕੌਣ ਹੈ, ਮੁਗਲ ਨੇ, ਕਿਉਂਕਿ ਉਹਨਾਂ ਕੋਲ ਤਾਕਤ ਹੈ, ਸਮਰੱਥਾ ਹੈ, ਤੇ ਜਿਹੜਾ ਹੈਗਾ ਪਾਣੀ ਉਹ ਹਿੰਦੂ ਨੇ, ਕਿਉਂ ਕਮਜ਼ੋਰ ਨੇ, ਭਾਵ ਕਿ ਉਹਨਾਂ ਦਾ ਰਾਜ ਨਹੀਂ ਹੈ। ਮਹਾਰਾਜ ਤੁਸੀਂ ਕਿਹਨੂੰ ਦਬਾਓਗੇ ਤੇ ਕਿਹਦਾ ਪਾਸਾ ਲਓਗੇ, ਕਿਹਦੀ ਸਹਾਇਤਾ ਕਰੋਗੇ? ਜਦੋਂ ਮਹਾਰਾਜ ਨੇ ਦੋਵੇਂ ਹੱਥ ਰੱਖ ਕੇ ਦੱਬਿਆ ਨਾ, ਤੇ ਥੋੜਾ ਸਮਾਂ ਤਾਂ ਭੀਖਮ ਸ਼ਾਹ ਜੀ ਝੱਲ ਗਏ। ਜਦੋਂ ਹਜ਼ੂਰ ਨੇ ਪਾਇਆ ਭਾਰ ਉੱਤੇ, ਤੇ ਭੀਖਮ ਸ਼ਾਹ ਦੇ ਮਨ ਉਸੇ ਵੇਲੇ ਹਜ਼ੂਰ ਦੇ ਚਰਨਾਂ ਤੇ ਚਲ ਗਿਆ। ਕਹਿਣ ਲੱਗਾ, ਦਾਤਾ ਮੈਂ ਤੇਰੀ ਸਮਰੱਥਾ ਦੇ ਜੋਗਾ ਨਹੀਂ ਰੱਖਦਾ, ਯੋਗਤਾ ਨਹੀਂ ਰੱਖਦਾ। ਮਹਾਰਾਜ ਦਾਤਾ ਸਤਿਗੁਰੂ ਮੇਰੀ ਪ੍ਰੀਖਿਆ ਨਾ ਲਿਓ, ਮੈਂ ਪ੍ਰੀਖਿਆ ਦੇਣ ਜੋਗਾ ਨਹੀਂ, ਮੈਂ ਤੇ ਤੁਹਾਡੇ ਚਰਨਾਂ ਦਾ ਪੌਰਾ ਹੈ। ਮਹਾਰਾਜ ਨੇ ਸ਼ੰਕਾ ਕਰ ਦਿੱਤੀ ਸੀ ਕਿ ਅਸੀਂ ਭਾਈ ਦੋਵਾਂ ਨੂੰ ਇੱਥੇ ਇਹ ਦੋਵਾਂ ਦਾ ਸਤਿਕਾਰ ਹੋਵੇਗਾ, ਪਰ ਇਹਦੇ ਵਿੱਚੋਂ ਇੱਕ ਤੀਜਾ ਪੰਥ ਖਾਲਸਾ ਪੰਥ ਸਾਜਾਂਗੇ। ਵਾਹ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੀਲਾ, ਇਹ ਖਾਲਸਾ ਪੰਥ ਸਜੇਗਾ। ਇਸ ਪ੍ਰਕਾਰ ਸ਼ੰਕਾ ਮਿਟਾ ਦਿੱਤੀ ਸੀ ਮਹਾਰਾਜ ਨੇ, ਅਸੀਂ ਦੋਵਾਂ ਦਾ ਭਲਾ ਕਰਾਂਗੇ। ਹਮ ਇਹ ਕਾਜ ਜਗਤ ਮੂੰਹ ਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਵਿਸਥਾਰੋ, ਦੁਸ਼ਟ ਦੁਖੀਆਂ ਨੂੰ ਪਕੜ ਪਛਾਰੋ, ਜਹੀ ਕਾਜ ਧਰਾ ਹਮ ਜਨਮੰਗ, ਸਮਝ ਲਿਓ ਸਾਧੂ ਸਭ ਮਨਮੰਗ, ਧਰਮ ਚਲਾਵਨ ਸੰਤ ਉਬਾਰਨ, ਤੇ ਦੁਸ਼ਟ ਸਭਨ ਕੋ ਮੂਲ ਉਪਾਰਨ। ਇਸ ਪ੍ਰਕਾਰ ਮਹਾਰਾਜ ਨੇ ਭੀਖਮ ਸ਼ਾਹ ਨੂੰ ਵੀ ਨਿਹਾਲ ਕੀਤਾ। ਦਾਤਾ ਸਤਿਗੁਰ ਸਾਹਿਬ ਦਾ ਪ੍ਰਕਾਸ਼ ਹੋਇਆ ਹੋਇਆ ਸੀ, ਮਹਾਰਾਜ ਸਾਹਿਬ ਜੀ ਦਾ ਥੋੜੇ ਵੱਡੇ ਹੋਏ ਤੇ ਮੈਂ ਬਹੁਤ, ਕਿਉਂਕਿ ਕੌਤਕ ਬੇਅੰਤ ਨੇ ਇੰਨੀ ਕੁ ਜਿਹੜੀ ਹਾਜ਼ਰੀ ਆ ਸੰਗਤ ਜੀ ਪ੍ਰਵਾਨ ਕਰ ਲੈਣੀ ਹਜ਼ੂਰ ਦੇ ਪ੍ਰਕਾਸ਼ ਦੀ। ਹਜ਼ੂਰ ਨੇ ਅਨੇਕਾਂ ਕੌਤਕ ਕੀਤੇ, ਬੇਅੰਤ ਕੌਤਕ ਕੀਤੇ, ਇੱਕ ਕਹਿ ਕੇ ਮੈਂ ਸਮਾਪਤੀ ਕਰਾਂਗਾ, ਜਿਹਦੇ ਵਿੱਚ ਸੰਗਤ ਜੀ ਰਾਜਾ ਜਿਹੜਾ ਪੰਡਿਤ ਸ਼ਿਵਦੱਤ ਹੈ, ਜੋ ਗੰਗਾ ਦੇ ਤੱਟ ਦੇ ਇੱਕ ਮੂਰਤੀ ਸ਼੍ਰੀ ਰਾਮ ਭਗਵਾਨ ਦੀ ਬਣਾ ਕੇ ਉਹਨਾਂ ਨੂੰ ਚੇਤੇ ਕਰਦਾ ਹੁੰਦਾ ਸੀ, ਔਰ ਉਹ ਮਹਾਰਾਜ ਸਾਹਿਬ ਜੀ ਦੀਆਂ ਲੀਲਾਂ ਬਾਰੇ, ਮਹਾਰਾਜ ਸਾਹਿਬ ਜੀ ਦੇ ਕੌਤਕ ਬਾਰੇ ਜਾਣਦਾ ਸੀ, ਲੋਕਾਂ ਕੋਲੇ ਸੁਣਦਾ ਸੀ ਕਿ ਬਾਲ ਰੂਪ ਵਿੱਚ ਗੋਬਿੰਦ ਸਿੰਘ ਜੀ ਮਹਾਰਾਜ, ਦਾਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਬਹੁਤ ਚੋਜ ਵਰਤਾ ਰਹੇ ਆ, ਤੇ ਉਦੋਂ ਕਹਿੰਦਾ ਸੀ ਮੈਂ ਤਾਂ ਮੰਨਾਂਗਾ ਜੇ ਮੈਨੂੰ ਰਾਮ ਦੇ ਰੂਪ ਚ ਦਰਸ਼ਨ ਦਿਓ। ਇੱਕ ਦਿਨ ਉਹ ਮੂਰਤ ਮੂਹਰੇ ਬੈਠ ਕੇ ਕਹਿਣ ਲੱਗਾ, ਮੈਂ ਬੁੱਢਾ ਹੋ ਗਿਆ, ਮੇਰੀਆਂ ਅੱਖਾਂ ਥੱਕ ਗਈਆਂ, ਹੇ ਭਗਵਾਨ ਰਾਮ ਮੈਂ ਤੇਰੇ ਦਰਸ਼ਨ ਕਰਨੇ ਚਾਹੁੰਦਾ। ਤੇ ਸੱਚੇ ਪਾਤਸ਼ਾਹ ਜੀ ਨੇ ਭਗਵਾਨ ਰਾਮ ਦੇ ਰੂਪ ਵਿੱਚ ਹੋ ਕੇ ਉਸ ਪੰਡਿਤ ਸ਼ਿਵਦੱਤ ਨੂੰ ਨਿਹਾਲ ਕਰ ਦਿੱਤਾ, ਭੱਜ ਕੇ ਮਹਾਰਾਜ ਦੀਆਂ ਲੱਤਾਂ ਨੂੰ ਚਿੰਬੜ ਗਿਆ ਸੀ, ਦਾਤਾ ਜੀ ਨੂੰ ਕੁੱਟ ਕੇ ਹਜ਼ੂਰ ਦੀਆਂ ਲੱਤਾਂ ਫੜ ਲਈਆਂ ਸੀ, ਚਰਨਾਂ ਤੇ ਮੱਥਾ ਟੇਕ ਕੇ ਕਹਿਣ ਲੱਗਾ ਮੈਂ ਬੁੱਢਾ ਹੋ ਗਿਆ, ਮੇਰੀਆਂ ਸਾਰੀਆਂ ਆਸਾਂ ਥੱਕ ਗਈਆਂ ਸੀ, ਸੱਚੇ ਪਾਤਸ਼ਾਹ ਜੀ ਆਏ ਹੋ, ਮੈਨੂੰ ਦਰਸ਼ਨ ਦੇਖ ਕੇ ਨਿਹਾਲ ਕੀਤਾ। ਦਾਤਾ ਜੀ ਨੇ ਰਾਮ ਦੇ ਰੂਪ ਵਿੱਚ ਉਸਨੂੰ ਉਤਾਰਿਆ ਸੀ, ਉਹਨੂੰ ਦਰਸ਼ਨ ਦਿੱਤੇ ਸੀ, ਔਰ ਉਹਦੇ ਪਾਸ ਜਿਹੜੀ ਰਾਣੀ ਫਤਿਹ ਚੰਦ ਸੀ ਮੈਣੀ, ਉਹਨੂੰ ਜਾ ਕੇ ਕਹਿੰਦੀ ਸੀ ਮੈਨੂੰ ਪੁੱਤਰ ਦੀ ਦਾਤ ਦਿਓ। ਉਹਨੇ ਬੜੇ ਪਿਆਰ ਨਾਲ ਕਿਹਾ ਸੀ ਟਪਲਾ ਨਾ ਖਾ ਰਾਣੀਏ, ਟਪਲਾ ਨਾ ਖਾ, ਮੇਰੇ ਕੋਲੇ ਕੁਛ ਨੀ, ਮਾਨਵ ਕੀ ਟੇਕ ਬਿਰਥੀ ਸਭ ਜਾਣ, ਤੂੰ ਐਵੇਂ ਟਪਲਾ ਖਾ ਰਹੀ ਹੈ, ਦਾਤਾਂ ਦੇਣ ਵਾਲੇ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਟਨਾ ਸ਼ਹਿਰ ਵਿੱਚ ਆਏ, ਉਹਨਾਂ ਕੋਲ ਜਾ, ਉਹਨਾਂ ਦੀ ਅਰਦਾਸ ਕਰ, ਉਹਨਾਂ ਦਾ ਧਿਆਨ ਧਾਰ, ਉਹ ਜੇ ਰੀਝ ਗਏ ਤੈਨੂੰ ਪੁੱਤਰ ਦੀ ਦਾਤ ਬਖਸ਼ ਦੇਣਗੇ। ਰਾਣੀ ਮੈਣੀ ਨੇ ਬਹੁਤ ਪਿਆਰ ਨਾਲ ਮਹਾਰਾਜ ਨੂੰ ਚੇਤੇ ਕੀਤਾ, ਮੈਣੀ ਸੰਗਤ ਗੁਰਦੁਆਰਾ ਸਾਹਿਬ ਬਣਿਆ ਹੋਇਆ, ਘੁੰਗਣੀਆਂ ਤਿਆਰ ਕਰਕੇ ਮਹਾਰਾਜ ਸਾਹਿਬ ਨੂੰ ਚੇਤੇ ਕੀਤਾ। ਸੱਚੇ ਪਾਤਸ਼ਾਹ ਜੀ ਉਹਦੀ ਪਿਆਰ ਦੀ ਭਾਵਨਾ ਦੇਖ ਕੇ, ਜਦੋਂ ਵਹਿ ਤੁਰਿਆ ਉਹਦਾ ਹਿਰਦਾ ਪੁੱਤਰ ਦੇ ਪਿਆਰ ਵਿੱਚ, ਵਹਿ ਤੁਰਿਆ ਉਹਦਾ ਹਿਰਦਾ, ਅੱਖਾਂ ਭਰ ਭਰ ਕੇ ਡੁੱਲਣ ਲੱਗੀਆਂ, ਦਾਤਾ ਸਤਿਗੁਰ ਸਾਹਿਬ ਉਹਦੇ ਕੋਲ ਚਲ ਗਏ, ਕਿਉਂਕਿ ਮਹਾਰਾਜ ਤਾਂ ਪ੍ਰੇਮ ਦੇਖਦੇ ਹਨ। ਦਾਤਾ ਜੀ ਨੇ ਗਲ ਚ ਬਾਹਾਂ ਪਾ ਲਈਆਂ, ਗੋਦ ਵਿੱਚ ਬਿਠਾ ਲਿਆ, ਮਹਾਰਾਜ ਦਾ ਮੁੱਖ ਚੁੰਮਿਆ ਉਸਨੇ, ਪਰ ਮਹਾਰਾਜ ਨੇ ਸੀਨੇ ਨਾਲ ਲਾ ਲਿਆ। ਮਹਾਰਾਜ ਨੇ ਕਿਹਾ ਮਾਂ ਤੇ ਲੱਖਾਂ ਵਰਿਆਂ ਦੀ ਜਿਹੜੀ ਮਮਤਾ ਸੀ, ਪਿਆਸੀ ਹੋਈ ਹਿਰਦਾ ਇੱਕਦਮ ਬਿਲਕੁਲ ਠਰ ਗਿਆ, ਐਨ ਉਹ ਸਾਰੀਆਂ ਮਮਤਾ ਹੀ ਮੁੱਕ ਗਈਆਂ। ਦਾਤਾ ਜੀ ਨੇ ਅੰਦਰ ਬ੍ਰਹਮ ਗਿਆਨ ਦੀ ਜੁਗਿਆਸਾ ਜਗਾ ਦਿੱਤੀ। ਕਹਿਣ ਲੱਗੇ ਦਾਤਾ ਸਤਿਗੁਰੂ ਸਾਹਿਬ ਨੇ ਕਿਹਾ ਮਾਂ ਤੇ ਘੁੱਟ ਕੇ ਸੀਨੇ ਨਾਲ ਲਾ ਲਿਆ, ਤੇ ਥੋੜੇ ਚਿਰਾਂ ਬਾਅਦ ਬਾਹਾਂ ਢਿੱਲੀਆਂ ਹੋ ਗਈ। ਮਹਾਰਾਜ ਕਹਿੰਦੇ ਮਾਂ
ਮਾਂ ਦਾ ਪਿਆਰ ਤੇ ਆਖਰੀ ਸਾਹਾਂ ਤੱਕ ਵੀ ਨਹੀਂ ਮੁੱਕਦਾ ਕਿ ਤੇਰਾ ਇੰਨਾ ਪਿਆਰ ਸੀ, ਬਾਹਾਂ ਕਿਉਂ ਢਿੱਲੀਆਂ ਹੋ ਗਈਆਂ। ਕਹਿਣ ਲੱਗੇ ਮੈਂ ਭੁਲੇਖਾ ਖਾ ਗਈ, ਮੈਂ ਅੱਜ ਫਿਰ ਧੋਖਾ ਖਾ ਗਈ ਆ, ਤੁਹਾਡੇ ਚਰਨਾਂ ਤੇ ਤੁਹਾਨੂੰ ਅੱਥਾ ਟੇਕ ਕੇ ਮੈਂ ਪੁੱਤਰ ਲੈਣਾ ਸੀ, ਮੈਂ ਤੁਹਾਨੂੰ ਆਪਣਾ ਪੁੱਤਰ ਬਣਾ ਬੈਠੀ। ਮਹਾਰਾਜ ਕਹਿੰਦੇ ਮਾਂ ਚਿੰਤਾ ਨਾ ਕਰ, ਜਿਵੇਂ ਅੱਖਾਂ ਦੋ ਨੇ ਜੋਤ ਇੱਕ ਹੀ ਹੁੰਦੀ ਹੈ। ਮਾਂ ਯਾਦ ਰੱਖੀ, ਮੈਂ ਤੈਨੂੰ ਆਪਣੀ ਮਾਂ ਨਾਲੋਂ ਜ਼ਿਆਦਾ ਪਿਆਰ ਦੇਵਾਂਗਾ। ਔਰ ਸੱਚ ਇਤਿਹਾਸ ਕਹਿੰਦਾ ਹੈ ਉਹ ਮਹਾਰਾਜ ਜੀ ਨੂੰ ਮਹਾਰਾਜ ਦਾ ਨਾਮ ਲੈ ਕੇ ਪੁਕਾਰਦੀ ਰਹੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਕਟਾਰ, ਕਈ ਵਸਤੂਆਂ ਮਹਾਰਾਜ ਸਾਹਿਬ ਜੀ ਉਹਨਾਂ ਨੂੰ ਬਖਸ਼ ਕੀਤੀਆਂ ਸੀ। ਗੁਰਦੁਆਰਾ ਸਾਹਿਬ ਅੱਜ ਮੈਣੀ ਸੰਗਤ ਬਣਿਆ ਹੋਇਆ ਤੇ ਮਹਾਰਾਜ ਨੂੰ ਮਾਂ ਕਹਿੰਦੇ ਰਹੇ, ਉਹ ਮਹਾਰਾਜ ਨੂੰ ਪੁੱਤਰ ਕਹਿ ਕੇ ਪੁਕਾਰਦੀ ਰਹੀ। ਮਹਾਰਾਜ ਨੇ ਮਾਤਾ ਗੁਜਰ ਕੌਰ ਉਸ ਵਿੱਚ ਕੋਈ ਅੰਤਰ ਨਹੀਂ ਰੱਖਿਆ, ਬੜਾ ਪਿਆਰ ਦਿੱਤਾ ਗੁਰੂ ਗੋਬਿੰਦ ਰਾਏ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ। ਬੇਅੰਤ ਕੌਤਕ ਹੋਏ ਮਹਾਰਾਜ ਸਾਹਿਬ ਜੀ ਦੇ ਉੱਥੇ, ਜਿਵੇਂ ਮਹਾਰਾਜ ਨੇ ਗਲੇਲੇ ਬਣਾ ਕੇ ਘੜੇ ਭੰਨਣੇ ਆਦਿ, ਖੂਹ ਦਾ ਜਿਹੜਾ ਉਹ ਜਲ ਜਿਹੜਾ ਫਿੱਕਾ ਹੋ ਜਾਣਾ, ਇਸ ਪ੍ਰਕਾਰ ਬੇਅੰਤ ਕੌਤਕ ਮਹਾਰਾਜ ਸਾਹਿਬ ਜੀ ਨੇ ਪਟਨਾ ਸ਼ਹਿਰ ਤਖ਼ਤ ਹਰਿਮੰਦਰ ਸਾਹਿਬ ਤੇ ਕੀਤੇ, ਗਿਣੇ ਨਹੀਂ ਜਾ ਸਕਦੇ। ਬੇਅੰਤ ਗੁਣ ਹੈ ਪਰਮੇਸ਼ਰ ਦੇ, ਬਸ ਦਾਤਾ ਸਤਿਗੁਰੂ ਦਇਆ ਕਰਨ। ਗਰੀਬ ਨਿਵਾਸ ਸਾਹਿਬ ਦਾ ਅੱਜ ਪ੍ਰਕਾਸ਼ ਹੋਇਆ ਤੇ ਉਹ ਪ੍ਰਕਾਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਗੁਰੂ ਕੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜਿੱਥੇ ਮਹਾਰਾਜ ਸਾਹਿਬ ਜੀ ਦੀ ਇਹ ਪ੍ਰਕਾਸ਼ ਦੀਆਂ ਵਧਾਈਆਂ, ਉੱਥੇ ਦਾਸ ਨੇ ਅੰਮ੍ਰਿਤਾ ਸਾਹਿਬ ਇੱਕ ਬੇਨਤੀ ਕਰੇਗਾ, ਭਾਈ ਗੁਰਮੁਖੋ ਇਹ ਸਾਨੂੰ ਅਵਸਰ ਮਿਲਿਆ ਹੈ, ਇਹ ਸਮਾਂ ਪਰਮਾਤਮਾ ਨੇ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੋਹਰ ਲਾ ਕੇ ਕਿਹਾ ਹੈ, ਭਾਈ ਗੁਰਦਾਸ ਸਾਹਿਬ ਜੀ ਉਹਨਾਂ ਦੀ ਵਾਰ ਲਿਖਦੇ ਹਨ ਕਿ ਹਰ ਸੱਚੇ ਤਖ਼ਤ ਰਚਾਇਓ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਪੀਵੋ ਪੌਲ ਖੰਡ ਧਾਰ ਹੋਏ ਜਨਮ ਸਹੇਲਾ। ਜਨਮ ਸਹੇਲਾ ਤੁਹਾਡਾ ਤਾਂ ਹੀ ਹੋ ਸਕਦਾ ਹੈ ਜੇ ਆਪਾਂ ਖੰਡੇ ਦੀ ਪੌਲ ਲਈਏ, ਨਹੀਂ ਤਾਂ ਵਿੱਚ ਸੰਗਤ ਢੋਈ ਨਾ ਲੈਣ ਜੋ ਖਸਮ ਵਸਾਰੇ। ਜਿਹੜਾ ਆਪਣੇ ਮਾਲਕ ਨੂੰ ਵਸਾਰ ਦਿੰਦਾ ਹੈ ਉਹਨੂੰ ਪਰਮਾਤਮਾ ਦੀ ਦਰਗਾਹ ਵਿੱਚ ਕਦੇ ਢੋਹੀ ਨਹੀਂ ਮਿਲਦੀ। ਤੇ ਦਾਤਾ ਜੀ ਦੀ ਰਹਿਤ ਬਹਿਤ ਵਿੱਚ ਆਈਏ, ਰਹਿਣੀ ਰਹੀ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ, ਰਹਿਤ ਬਿਨਾਂ ਨੇ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾ ਖਾਵੇ, ਨਸ਼ਿਆਂ ਨੂੰ ਤਿਆਗੀਏ, ਅੰਮ੍ਰਿਤ ਦੀ ਦਾਤ ਲਈਏ, ਹੁੱਕਾ ਕੁੱਠਾ ਚਰਸ ਤੰਬਾਕੂ ਗਾਂਜਾ ਟੋਪੀ ਤਾੜੀ ਖਾਕੂ, ਇਨ ਕੀ ਔਰ ਨਾ ਕਬ ਹੂੰ ਦੇਖੇ, ਰਹਿਤ ਬਾਨ ਜੋ ਸਿੱਖ ਵਸੇਖੇ। ਇਸ ਕਰਕੇ ਰਹਿਤ ਬਾਨ ਹੋਈਏ, ਗੁਰੂ ਕੇ ਸਿੰਘ ਸਜੀਏ, ਦਾਤਾ ਜੀ ਦੀਆਂ ਅੰਮ੍ਰਿਤ ਦੀ ਦਾਤ ਲਈਏ, ਪੰਜ ਕਕਾਰ ਆਪਣੇ ਤਨ ਤੇ ਧਾਰਨ ਕਰੀਏ, ਸਾਬਤ ਸੂਰਤ ਹੋਈਏ ਤੇ ਦਾਵਾ ਕਰੀਏ, ਮਾਣ ਕਰੀਏ, ਮਾਣ ਨਾਲ ਆਖੀਏ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਧੀਆਂ ਹਾਂ, ਤੇ ਗੁਰੂ ਸਾਡੇ ਤੇ ਫਿਰ ਸਾਡੀ ਬਦਾਵੇ ਪਾੜ ਦੇਵੇ, ਗੁਰੂ ਸਾਨੂੰ ਆਪਣੇ ਚਰਨਾਂ ਚ ਰੱਖੇ। ਅਵਸਰ ਮਿਲਿਆ ਨਹੀਂ ਮਿਲੇਗਾ, ਭਾਈ ਪ੍ਰਾਪਤ ਮਾਨੁੱਖ ਦੇ ਹਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ, ਬਾਕੀ ਸਭ ਕੁਛ ਮਿਲ ਜਾਵੇਗਾ, ਪਰ ਯਾਦ ਰੱਖੀਏ ਜੀਵਨ ਮੁੜ ਕੇ ਨਹੀਂ ਤੈਨੂੰ ਮਿਲੇਗਾ। ਤੋ ਦਾਤਾ ਸਤਿਗੁਰੂ ਸਾਹਿਬ ਸਾਡੇ ਹਿਰਦੇ ਚ ਪ੍ਰਕਾਸ਼ ਕਰਨ। ਬੇਅੰਤ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਬਹੁਤ ਗਿਆਨੀ ਗੁਰਮੁਖ ਸਾਰੇ ਸੁਣਨਗੇ, ਉਹਨਾਂ ਨੇ ਦਾਸਰੇ ਤੇ ਮੇਰ ਦਾ ਹੱਥ ਰੱਖਣਾ ਸੀਸ ਦੇਣੀ ਕਿ ਸਤਿਗੁਰੂ ਅੱਗੇ ਤੋਂ ਚੇਤਾ ਸੁਧਾਰਨ ਬਖਸ਼ਣ, ਮੈਂ ਤੁਸ ਬੁੱਧੀ ਮੁਤਾਬਕ ਹੀ ਹਜ਼ੂਰ ਦੇ ਚਰਨਾਂ ਦੀ ਸੇਵਾ ਕਰ ਸਕਿਆ। ਦਾਤਾ ਸਤਿਗੁਰ ਸਾਹਿਬ ਜੀ ਆਪ ਕਿਰਪਾ ਕਰਕੇ ਆਪਣੇ ਘਰ ਦੀ ਸਦਾ ਸੇਵਾ ਟਹਿਲ ਦਾਤਾ ਜੀ ਆਪ ਕਰਾਉਂਦੇ ਰਹਿਣ। ਦਾਸਰੇ ਵੱਲੋਂ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਗੁਰੂ ਕਾ ਸਿੱਖ ਵਸ ਰਹਿ ਰਹੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਸਾਰੇ ਥਾਵਾਂ ਤੇ ਜਿੱਥੇ ਵੀ ਦਾਸਰੇ ਦੀ ਇਹ ਕਥਾ ਜਾਵੇਗੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ, ਜਿਹੜੇ ਵੀਰ ਵੀ ਸੁਣਨਗੇ ਸਾਰੇ ਦਾਤਾ ਸਤਿਗੁਰੂ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ ਔਰ ਦਾਤਾ ਸਾਡਾ ਭਲਾ ਕਰੇਗਾ। ਬਾਣੀ ਇਸ ਜਗ ਮੈਂ ਚਰਨ ਕਰਮ ਬਸੇ ਮਨ ਆਏ, ਭੁੱਲਾਂ ਦੀ ਖਿਮਾ ਜੀ। ਸਾਰਿਆਂ ਨੂੰ ਪ੍ਰਕਾਸ਼ ਦੀਆਂ ਵਧਾਈਆਂ, ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।